सॉरी पैंट जी, सॉरी पैंट जी नहीं खंबा या शाबाश है मलेशिया गवर्नमेंट दे थां थां ते खंबे लवा रखे ने। मैं दूर ही देख लिया। टिंकू रिलैक्स होके बैठो। थैंक यू। मैनू काजल कह रही सी भी तुसी मैनू मिलना चाहुंदे हो। हाँ जी हाँ जी। मैं क्या भी तुसी तां इक दूजे नू मिलदे ही रहिंदे हो, क्यों ना मुंडे नू एक बारी मैं भी देख लां। वैसे अपना कम की है? अपना तुहाडा तां मैनू पता नहीं, मैं पंजाबी गाने दा वीडियो डायरेक्टर हां जी। ओह वेरी गुड, कम तां बहुत वधिया बई। मैनू इह दसो तुसी काजल नू पहली बार कित्थे देखिया सी? पहली वारी तां अज ताईं नहीं देखिया। हां अब मेरा मतलब है मैं गाना शूट कर रहा सी, काजल उत्थे आई सी, उदों तो काजल मेरे मन च बस गई। वैसे काजल ने तुहानू दस ही दित्ता होना भी मैं अनाथ हाँ। नहीं नहीं मैनू कोई प्रॉब्लम नहीं, मैनू तां बस मुंडा इहो जिहा चाहीदा सी जिहड़ा मेरी काजल दी चंगी तरह देख रेख कर सके। तुसी बार बार देख देख क्यों बोल रहे हो? हैं मैनू कुछ चंगा नहीं लग रहा। क्यों? बस रहन दे छेड़ ना दर्दां नू। देख भी काजल मुंडा मैनू पसंद है। भाजी तुसी सोमवार नू घर आयो, आपां पंडित नू बुला के तरीक भी पक्की कर लांगे, अगे की करना है भी देख लांगे। तुसी फेर देख देख बोल रहे हो। सॉरी काजल भाजी को ज्यादा ही गर्म से बन चुकी फिर। नहीं नहीं वीरे इन्हें मजाक करने की बहुत आदत है। इन्हें दस्ता कल मुंडे वाले देखने आ रहे हैं जी। मैं ना तुहाडे नाल एक गल करनी सी जरूरी। इन्हें दोहा ने ना अपने लिए मुंडे देखे हुए ने। मुंडे बहुत वधिया ने, तुसी एक वारी मेरे कहते मिलो उन्हां नूं। खानदान की है मुंडिया दा? अनाथ ने। की कहा? अनाथ ने? मेरा प्यो सड़कां ते छान बूरे दा काम करदा सी, फिर भी उन्हें मेरे लिए खानदानी कुड़ी लभी। कोई मेरे च कमियां जां थोड़े च कमियां जेड़ा मैं अपनी कुड़ियां लिए नाथ लभूंगा? जी गल तां की गल सुणा मैं तेरी, सब तेरियां च बणाईयां होईयां ने। आखे जी मेरियां धीआं ऑनलाइन टिकटां बुक करनियां सीख गईयां, कदे मैनूं इह भी दस्सिया कि मेरियां धीआं फुलके लाउणे भी सीख गईयां। एक तां वर्दी इदां दी पा लैंदियां ने जिवें वर्कशॉप दे विच फोरमैन लगियां हुंदियां। पटियाले तों ना असीं डैडी लई बेसन दे लड्डू लै के आईयां सी, जे नाल थोड़ा मुंह ठीक हो जावे ना खवा लिओ। शाबाश बेसन की रिश्वत दे के आप हल्दी लवाउण फिर दिया। हाँ जी सिद्धू साहब अज बड़िया हल्दी बेसन दल चल रही है। देसी फेशियल करा जे तू अपने खतरे के निशान वर्गा मूँह ठीक करा तो दस। क्यों हर वे तंदूर वागू तपे रहने, घट तो घट बंदा यही पुछ लगा भी किए आया। झोटे तो आशक न जिन्ना मर्जी कुट लो, साले मुड़ घुट के उस गली चाहे। हाँ दस। वधाइया दो आंटी जी, अज मैं काजल का रिश्ता पक्का करके आया। वधाइया तेन आंटी, नाले मुंह मिठा कर। थैंक यू जी। आंटी जी हुण काजल ने तो अपने घरे चले जाना जी, जे थोड़ा आशीर्वाद होवे क्यों ना मैं भी एक तो दो हो जां जी। बेटे तू एक तो दो क्यों होना, तू डायरेक्ट एक तो तीन हो, दोनों नू भैण बना। मैनू सब पता तू कित्थों बोलदा, पिछड़ अंदर फड़ा लड्डू ला पुत, मुंह मिठा कर। थैंक यू, वाह वाह वधाइयां। तू शुक्र कर तेरा इहो जिहा भरा तो खड़ा छुट्टिया। चल काजल की चाहिदा?
ਸਾਲਿਆ ਗੱਲ ਨੂੰ ਬਾਹਰ ਵੀ ਕੱਢੇਗਾ ਕਿ ਚੁੰਗੀਆ ਜਾਏਗਾ ਲਾਈਆ ਤੇਰੇ ਨਾਲ ਤਾਂ ਇੱਕ ਸਾਲ ਦਾ ਜਵਾਕ ਚੰਗਾ ਜਿਹੜਾ ਮੰਮਾ ਮੰਮਾ ਕਹਿ ਕੇ ਮਾਂ ਨੂੰ ਸਮਝਾ ਤਾ ਦਿੰਦਾ ਕਿ ਮੈਨੂੰ ਦੁੱਧ ਚਾਹੀਦਾ 25 ਸਾਲਾਂ ਦਾ ਹੋ ਗਿਆ ਇਹ ਨਹੀਂ ਹੁਣ ਤਾਂ ਕਹਿ ਸਕਿਆ ਕਿ ਮਾਸੜ ਜੀ ਮੈਨੂੰ ਲੱਡੂ ਚਾਹੀਦਾ ਮਾਸੜ ਜੀ ਆਪਣੀ ਡਾਂਗ ਦੀ ਫੋਟੋ ਹੈ ਓਏ ਸਿੱਧਰ ਆ ਡਾਂਗ ਦੀ ਨਹੀਂ ਤਲਵਾਰ ਦੀ ਆ ਮੇਰੇ ਭਰਾ ਤਾਂ ਡਾਂਗ ਹੀ ਆ ਜਦੋਂ ਤੈਨੂੰ ਗੁੱਸਾ ਆਉਂਦਾ ਤੁਸੀਂ ਮੈਨੂੰ ਇਹਦੇ ਨਾਲ ਹੀ ਕੁੱਟਦੇ ਹੋ ਡਿੱਟੋ ਉਹਦੇ ਵਰਗੀ ਤਾਂ ਹੈ ਓਏ ਮੂਰਖਾ ਵਰਗੀ ਨਹੀਂ ਹੈ ਉਹੀ ਹੈ ਕੀ ਲਿਖਿਆ ਜੈਪੁਰ ਸ਼ਾਹੀ ਘਰਾਣੇ ਦੀਆਂ ਗਵਾਚੀਆਂ ਤੇ ਇਨਾਮ ਵਿੱਚ ਵੰਡੀਆਂ ਚੀਜ਼ਾਂ ਇਨਾਮ ਵਿੱਚ ਵੰਡੀ ਸ਼ਾਹੀ ਹੀਰਿਆਂ ਦੀ ਤਲਵਾਰ ਦੀ ਕੀਮਤ ਅੱਜ ਅੰਤਰਰਾਸ਼ਟਰੀ ਬਾਜ਼ਾਰ 'ਚ 20 ਕਰੋੜ ਰੁਪਏ ਆ 20 ਕਰੋੜ 20 ਕਰੋੜ 20 ਕਰੋੜ ਸਤਵੰਤ ਖੁਰੇ ਸਤਵੰਤ ਖੁਰੇ ਮਾਸੀ ਜੀ ਸਤਵੰਤ ਖੁਰੇ ਮਾਸੀ ਜੀ ਤੂੰ ਸਾਲਿਆ ਕੀ ਮਾਸੀ ਮਾਸੀ ਵਾਲਾ ਭਾੜਾ ਸ਼ੁਰੂ ਕੀਤਾ ਕੀ ਬਣ ਗਿਆ ਹਜੇ ਕੁਝ ਬਣਿਆ ਨਹੀਂ ਬਣਨ ਵਾਲੇ ਆ ਕਰੋੜਪਤੀ ਸਮਝ ਲੈ ਆਪਣੀ ਲਾਟਰੀ ਲੱਗ ਗਈ ਇੰਟਰਨੈਸ਼ਨਲ ਮਾਰਕੀਟ ਵਿੱਚ ਇਹਦੀ ਕੀਮਤ 20 ਕਰੋੜ ਰੁਪਏ ਆ ਅੱਜ ਤੋਂ ਆਪਾਂ 20 ਕਰੋੜ ਪਤੀ ਹੋ ਗਏ ਲੈ ਦੇਖ ਲੋ ਜੀ ਕਿੰਨੇ ਲੱਕੀ ਉਹ ਮੁੰਡੇ ਆਪਣੇ ਲਈ ਹਾਲੇ ਉਹਨਾਂ ਦਾ ਨਾਂ ਹੀ ਆਇਆ ਆਪਣੇ ਘਰੇ ਤੇ ਆਪਾਂ ਨੂੰ ਕਿੰਨੀ ਚੰਗੀ ਖਬਰ ਮਿਲੀ ਹੈ ਤੁਸੀਂ ਇੱਕ ਵਾਰੀ ਇਹਨਾਂ ਬਾਰੇ ਫੇਰ ਸੋਚ ਲਓ ਨਾ ਜੇ ਮੈਂ ਅਮੀਰ ਹੋ ਗਿਆ ਤਾਂ ਮਤਲਬ ਇਹ ਨਹੀਂ ਘਰ ਚ ਮੈਂ ਨਾਥ ਹਾਲਿਆ ਖੋਲੂਗਾ ਨਹੀਂ ਉਹ ਪੂਰੇ ਨਾਥ ਨਹੀਂ ਹੈਗੇ ਅੱਛਾ ਯੂ ਮੀਨ ਹਾਫ ਬੋਇਲਡ ਨਾਥ ਨੇ ਨਹੀਂ ਉਹਨਾਂ ਦਾ ਇੱਕ ਅੰਕਲ ਹੈਗਾ ਕੈਨੇਡਾ ਚ ਜਿਹਨੇ ਉਹਨਾਂ ਨੂੰ ਹੁਣ ਤਾਈਂ ਪਾਲਿਆ ਹੈ ਬਹੁਤ ਵੱਡਾ ਬਿਜ਼ਨਸਮੈਨ ਹੈ ਉੱਥੇ ਦਾ ਜੇ ਕੱਲ ਨੂੰ ਕੋਈ ਉੱਚੀ ਨੀਵੀਂ ਗੱਲ ਹੋ ਜਾਂਦੀ ਹੈ ਤਾਂ ਕੋਈ ਰਿਸਪੋਂਸੀਬਲ ਬੰਦਾ ਤਾਂ ਹੈ ਨਾ ਵਿੱਚ ਤੁਸੀਂ ਇਹੋ ਜਿਹੇ ਮੌਕੇ ਪਲੀਜ਼ ਆਪਣੀਆਂ ਕੁੜੀਆਂ ਨੂੰ ਨਾਰਾਜ਼ ਨਾ ਕਰੋ ਚੱਲ ਠੀਕ ਹੈ ਫਿਰ ਬਲਾਲਾ ਮੁੰਡਿਆਂ ਨੂੰ ਸਣੇ ਅੰਕਲ ਪਰ ਮੇਰੀ ਵੀ ਇੱਕ ਸ਼ਰਤ ਆ ਮੈਂ ਵਿਆਹ ਲਈ ਹਾਂ ਤਾਂ ਕਰੂੰਗਾ ਜੇ ਮੁੰਡੇ ਮੈਨੂੰ ਜੱਚਦੇ ਹੋਣਗੇ ਠੀਕ ਹੈ ਓ ਬੇਟਾ ਤੁਸੀਂ ਟੈਨਸ਼ਨ ਨਾ ਲਓ ਮੈਂ ਤੁਹਾਨੂੰ ਪਾਲ ਲਿਆ ਪੋਸਿਆ ਤੇ ਵੱਡਾ ਕੀਤਾ ਤੇ ਹੁਣ ਤੁਹਾਡਾ ਰਿਸ਼ਤਾ ਹੋਣ ਵੇਲੇ ਕਿੱਦਾਂ ਪਿੱਛੇ ਹਟ ਜਾਓ ਤੁਸੀਂ ਮੈਨੂੰ ਇਹ ਦੱਸੋ ਕਿ ਮੈਂ ਮਲੇਸ਼ੀਆ ਕਦੋਂ ਆਵਾਂ ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ ਸਤਿ ਸ਼੍ਰੀ ਅਕਾਲ ਜੀ ਟਵਾਣਾ ਤੂੰ ਸਿੱਧੂ ਸਾਹਿਬ ਪੂਰੇ ਮਲੇਸ਼ੀਆ 'ਚ ਖਬਰ ਫੈਲੀ ਹੋਈ ਹੈ ਬਈ ਜੈਪੁਰ ਘਰਾਣੇ ਦੀ ਸ਼ਾਹੀ ਤਲਵਾਰ ਨਾਲ ਤੁਸੀਂ ਰੋਜ਼ ਸਵੇਰੇ ਸਵਿਮਿੰਗ ਪੂਲ 'ਚੋਂ ਪੱਤੇ ਕੱਢਦੇ ਰਹਿੰਦੇ ਹੋ ਕਿਉਂ ਤੂੰ ਕੱਢੇ ਪੱਤੇ ਚੁੱਕ ਚੁੱਕ ਕੇ ਪੂਲ 'ਚ ਵਾਪਸ ਸਿੱਟਣੇ ਇੱਕ ਪੁਰਾਣੀ ਕਹਾਵਤ ਹੈ ਇੱਕ ਘੁਮਿਆਰ ਨੂੰ ਹੀਰਾ ਲੱਭ ਗਿਆ ਸੀ ਉਹਨੇ ਉਹ ਹੀਰਾ ਚੱਕ ਕੇ ਗਧੇ ਦੇ ਗਲ 'ਚ ਪਾ ਤਾ ਪਰ ਹੀਰੇ ਦੀ ਕਦਰ ਤਾਂ ਸਾਡੇ ਵਰਗਾ ਕਦਰਦਾਨ ਨਹੀਂ ਕਰ ਸਕਦਾ ਸਿੱਧੂ ਨੂੰ ਬੁੱਧੂ ਬਣਾਉਣਾ ਇੰਨਾ ਸੌਖਾ ਨਹੀਂ ਪੂਰੇ 20 ਕਰੋੜ ਦੀ ਆ ਤਲਵਾਰ ਇੰਨੇ ਪੈਸੇ ਦੇਣ ਜੋਗੀ ਤੇਰੀ ਔਕਾਤ ਹੈ ਹੁਣ ਤੱਕ ਤੇਰੇ ਕੋਲ ਗਲੀਚਿਆਂ ਦਾ 20,000 ਤਾਂ ਦਿੱਤਾ ਨਹੀਂ ਗਿਆ ਕਰਤੀ ਨਾ ਛੋਟੀ ਗੱਲ ਸਿੱਧੂ ਸਾਹਿਬ ਹੁਣ ਠਾੜਿਆਂ ਨਾਲ ਲਾ ਕੇ ਯਾਰੀਆਂ ਦਰਵਾਜ਼ੇ ਨੀਵੇਂ ਨਹੀਂ ਰੱਖੀ ਦੇ ਉਹ ਅਸੀਂ ਤੁਹਾਨੂੰ ਕਰੋੜਾਂ ਹੀ ਤੋਲਣ ਨੂੰ ਫਿਰਦੇ ਹਾਂ ਉਹ ਤੁਸੀਂ ਅਜੇ ਵੀ ਦੁਆਨੀਆਂ ਚੁਆਨੀਆਂ ਦੇ ਹਿਸਾਬ 'ਚ ਪਏ ਹੋ ਇੰਨੀ ਮਹਿੰਗੀ ਚੀਜ਼ ਘਰੇ ਨਹੀਂ ਰੱਖੀ ਦੀ ਚੋਰੀ ਚੋਰੀ ਹੋ ਜਾਂਦੀ ਹੈ ਸਾਡੇ ਕੋਲ ਰਹੂਗੀ ਤਾਂ ਮਹਿਫੂਜ਼ ਰਹੂਗੀ ਜਿੱਦਣ ਇੰਟਰਨੈਸ਼ਨਲ ਮਾਰਕੀਟ 'ਚ ਇਹਦਾ ਸੌਦਾ ਹੋ ਗਿਆ 10 ਕਰੋੜ ਰੁਪਇਆ ਸਿੱਧਾ ਤੁਹਾਡੇ ਘਰ ਪਹੁੰਚੂ ਕਿਉਂ ਤੂੰ ਮੇਰਾ ਸਾਲਾ ਲੱਗਦਾ ਜਿਹੜਾ ਮੈਂ ਤੈਨੂੰ ਅੱਧੀ ਕੀਮਤ 'ਤੇ ਦਊਂਗਾ ਉਹ ਤੂੰ ਤਲਵਾਰ ਦੀ ਗੱਲ ਕਰਦਾ ਇੰਨੇ ਪੈਸਿਆਂ 'ਚ ਮੈਂ ਤੈਨੂੰ ਉਹਦਾ ਮੁੱਠਾ ਨਾ ਦੇਵਾਂ ਬਸ ਬਸ ਬਹੁਤ ਹੋ ਗਿਆ ਹੁਣ ਇੱਕ ਲਫ਼ਜ਼ ਵੀ ਬੋਲਿਆ ਨਾ ਹੁਣ ਮੈਂ ਦੇਖੂ ਤੂੰ ਇਹ ਤਲਵਾਰ ਕਿਵੇਂ ਵੇਚਦਾ ਉਹ ਜਾ ਬਗ ਜਾ ਬਗ ਜਾ ਹੋਰ ਨਾ ਕਿਤੇ ਮੇਰੇ ਕੋਲੋਂ ਇਸੇ ਤਲਵਾਰ ਨਾਲ ਆਪਣਾ ਗਾਟਾ ਲਹਾ ਲਈ ਸਿਕੰਦਰ ਹੈ ਤਲਵਾਰ ਦੀ ਫੋਟੋ ਜਿਹੜੀ ਆਪਾਂ ਸਿੱਧੂ ਦੀ ਘਰੋਂ ਚੁੱਕਣੀ ਹੈ ਇੰਟਰਨੈਸ਼ਨਲ ਮਾਰਕੀਟ 'ਚ ਇਸ ਤਲਵਾਰ ਦੀ ਜੋ ਵੀ ਕੀਮਤ ਹੋਏਗੀ ਉਸਦਾ 30% ਤੈਨੂੰ ਮਿਲੇਗਾ ਨੋ 30% 50% ਓਕੇ ਲੇਕਿਨ ਇੱਕ ਗੱਲ ਦਾ ਧਿਆਨ ਰੱਖੀ ਤਲਵਾਰ ਦੀ ਚੋਰੀ ਦਾ ਸਿੱਧੂ ਨੂੰ ਪਤਾ ਨਹੀਂ ਚੱਲਣਾ ਚਾਹੀਦਾ ਜੇ ਪੁਲਿਸ ਨੂੰ ਰਿਪੋਰਟ ਹੋ ਗਈ ਤੇ ਕੋਈ ਵੀ ਬਾਹਰ ਅੱਗੇ ਨਹੀਂ ਆਊਗਾ ਟਵਾਣਾ ਹੁਣ ਤੂੰ ਆਪਣਾ ਦਿਮਾਗ ਚਲਾਉਣਾ ਬੰਦ ਕਰ ਦਿਮਾਗ ਪਰ ਮੇਰਾ ਤਾਂ ਕੋਈ ਦਿਮਾਗ ਹੈ ਹੀ ਦਿਮਾਗ ਨਹੀਂ ਦਿਮਾਗ ਦਿਮਾਗ ਆ ਦਿਮਾਗ ਅੱਜ ਤੋਂ ਬਾਅਦ ਤੇਤਿੰਦਰ ਦਾ ਦਿਮਾਗ ਚੱਲੂ ਵੈਰੀ ਨਾਈਸ ਵੈਰੀ ਨਾਈਸ ਦੇ ਲੱਦ ਦੇ ਆ ਪਹਿਲਾਂ ਐਡਵਾਂਸ ਤਾਂ ਦਮਾ ਤਰਾ ਰੋੜੇ ਤਲਵਾਰ ਦੀ ਤੇਵਟੀ ਲਈ ਤਿੱਦੂ ਆਪਣੇ ਘਰ ਦੇ ਵਿੱਚ ਤੇ ਤਿਉਲਟੀ ਦਾੜ ਪੱਤਾ ਰੱਥੂ ਪਤਾ ਤਰ ਤੇ ਤੂੰ ਤੇੜੀ ਤੇ ਤਿਉਲਟੀ ਅਰਜੰਟੀ ਨਾਲ
तर रहा है तम क्या है जा, जा। तलवार लेके किथे गए सीगे किसी का गाटा लाउन नहीं गया सी ओनू टॉयलेट च लकोण गया सी छी एनी महंगी चीज लकोण ले तो अनु टॉयलेट ही मिली मैं कट महंगा इदा मतलब ये तो नहीं मैं टॉयलेट जा ही ना करा नाले चलिए टॉयलेट ही तो कही जी था जिथे किसी नु शक नहीं जांदा सपोज कर लो कल नु घर दे विच जे चोर कोई आ भी गया ता टॉयलेट चेक करना ता शर्मो शर्मी छड़ दो मास्टर जी अपनी तलवार दी सिक्योरिटी वास्ते गार्ड आ गया जी आ गया गार्ड हां भाई गुड मॉर्निंग सर सिक्योरिटी गार्ड घर दे अंदर छौनी नहीं पौनी बाहर गेट ते खड़ना डैड तुसी भी कल उन दोनों ने आ ही जाना है फिर उस तो बाद सिक्योरिटी दी लोड़ नहीं पैनी बॉस दोवे कल सुबह दी फ्लाइट तो आ रहे ने ये जरूर दोनों सिद्धू नाल तलवार दी डील करना आ रहे ने सिद्धू बड़ा तेज निकलिया डील तो ताही पति हूं जे दोवे तही तलामत ते दू ते तर तक पहुंचन दे टिंकू एयरपोर्ट ते ना टाइम ना लैन आ जाई सानू ठीक है ओके दोबारा याद कराता उनू अंकल दा फोन गल करा मेरी हाँ जी अंकल विक्रम बोलदा तुहाड़ी फ्लाइट किन्ने बजे है हाँ जी दिल्ली एयरपोर्ट बैठे हैं जी आ बेटे मेरी कंपनी दे इत्थे कुछ लीगल इश्यूज हो गए ने ते मेरा इस वेले इत्थों निकलना बहुत औखा है हाँ जी तुसी ना मलेशिया एयरपोर्ट ही आ जाओ उत्थे ही मिलांगे दिलों थैंक यू जे ताड़ी जगह कोई होर घटिया बंदा होंदा ना उन्हें इन्नी दूर आने की खेचल ही नहीं करनी नहीं आ रहा रॉकी इन्हों मेरी प्रॉब्लम समझा दे ते सिद्धू साहब नु सॉरी कह देना मैं जदों वेला मिलेगा मैं आके उन्होंने मिल लांगा ते अपना ख्याल रखना बेटे ठीक है बाय पर यार सोनिया रा ने कहा है अंकल नु ना लेके आयो उन्होंने की कहोंगे यार हुण इतने कितने होना देख यार अपन पहुंचने में होर कितना टाइम लगू बस जी थोड़ा टाइम होर लगू जो किसी के नाल आईदा वो तो बड़ी छेती पहुंच जाईदा है हां ओ छेती मरी इत्थे निकल गया ते डिपोर्ट कर देना ना ਇੱਥੇ ਤਾਂ ਅਸੀਂ ਜਾਣਾ ਵੀਰੇ ਸਿੱਧੂ ਸਾਹਿਬ ਨੇ ਭੇਜਿਆ ਯੈਸ ਉਹਨਾਂ ਨਾਲ ਤਲਵਾਰ ਦੀ ਡੀਲ ਕਰਨ ਤੁਸੀਂ ਆਏ ਹੋ ਦੋ ਜਣੇ ਆਏ ਵੀਰੇ ਅੰਕਲ ਬਾਅਦ 'ਚ ਆਉਣਗੇ ਉਹ ਦੂਜਾ ਬਾਥਰੂਮ ਗਿਆ ਚੁੱਪ ਚਾਪ ਇੱਥੋਂ ਹੀ ਮੁੜ ਜਾਓ ਚਾਹ ਚੂ ਦੇ ਕੀ ਪੀਣੀ ਵੀਰੇ ਰੋਟੀ ਖਾਵਾਂਗੇ ਕਿਤੇ ਜਾ ਕੇ ਚਾਹ ਚੂ ਦੇ ਲੱਗਦੇ ਆ ਮਾਸੀ ਦੇ ਨਹੀਂ ਆਇਆ ਤੂੰ ਦੇਖ ਜੇ ਤੂੰ ਉਸ ਤਲਵਾਰ ਬਾਰੇ ਸੋਚਿਆ ਵੀ ਨਾ ਤਾਂ ਅਸੀਂ ਤੈਨੂੰ ਵਾਪਸ ਨਹੀਂ ਜਾਣ ਦਿਆਂਗੇ ਜੇ ਇੰਨਾ ਕਰਦਾ ਤਾਂ ਮੰਗਾ ਲਾ ਵੀਰੇ ਪਰ ਨਾਲ ਬੰਦ ਮੰਗਾ ਲਈ ਭੁੱਖ ਬਹੁਤ ਲੱਗੀ ਹੈ ਹੇ ਦੂਜਾ ਵੀਰੇ ਅਸੀਂ ਦੋਵੇਂ ਆਏ ਆ ਉਹ ਹਾਂ ਯਾਰ ਭੁਲੇਖੇ ਚ ਅੰਕਲ ਦਾ ਨਾਂ ਲਿਖ ਲਿਆ ਆ ਲਿਖਣਾ ਆਪਣਾ ਹੀ ਕਮਲੇ ਰੌਕੀ ਤੂੰ ਚੁੱਪ ਰਹੀ ਮੈਨੂੰ ਸਾਰਾ ਕੁਝ ਸੁਣਦਾ ਚਾਹ ਮੰਗਾ ਲਈ ਯਾਰ ਇਹਨਾਂ ਨੇ ਖੇਚਲ 'ਚ ਪੈ ਗਿਆ ਨਹੀਂ ਬਣੀ ਛੋਟੇ ਗੱਡੀ ਮੰਗਾ ਲਾ ਚਾਹ ਕਰੇ ਜਾ ਕੇ ਪੀਵਾਂਗੇ ਚੱਲ
कमाल है, जो मैं कला हूं ना उदो 80 रिंगट लगते हैं, जो किसी के नाल आईदा उदो 20 रिंगट ही लगते हैं। ठगी तो ठगी हुई है, मलेशिया भी इदा ठगी होंगी है। लो देख लो, सुनू तो ड्राइवर बंदा शरीफ लग रहा है। चलो जैसा भी है, मेरा पति मेरा देवता है, होर की है। ओ, ओ, ओ। हाँ जी हाँ जी, थैंक यू थैंक यू। कम कम। ओके, ओह थैंक यू थैंक यू। इज इट अ राइवल? नो, टॉयलेट। हैं? पक्का कोई पंजाबी होना जिहड़ा मैनू इत्थे छड़ गया। बड़े प्यार नाल पालिया है मैं टोनी। ए मेरा टोनी बड़ा वफादार जानवर। सत श्री अकाल सिद्धू अंकल, सत श्री अकाल जी। मैं तिद्दू नहीं हां। अंकल तुसी पग किदां दी बन्नी आ? सिद्धू दे जट नहीं हुंदे तुसी? अब्दुल सिद्धू? ओ मैं तैनूं ते आना, मैं तिद्दू नहीं हां। हां ओ टटा तबरदार दे तो ही हिल्लिया था। अंकल इत्थे बुला के हुण आपे सानूं डांट रहे हो। इश्क तुहाडियां कुड़ियां ने भी कीता ही है सिद्धू अंकल। ओ तेरी तू तलवार लेते ताडे तो ला जा। जे मलेटिया तो जिंदा बापत जाना चाहता है तो। हाँ जी हाँ जी, पर मैनू ये दसो कोई तरीका है कि असी मलेशिया तो जिंदा वापस जा सकिए? तलवार लेते आ जा। नहीं तुसी समझे नहीं, की करिए जेड़ा मलेशिया तो जिंदा वापस जा सकिए? तेनू ते है ना तलवार चाहिदी है, तलवार। समझ नहीं आया जी। ओ ते है जे पंजाबी है तू, तेनू ये नहीं पता तलवार ती तीत होती है? ओ इनू दिखाओ तलवार ती तीत होती है। कमाल है, जहाज कितने हुण इत्थे तां नहीं उतर लगे। ओके ओके, तुसी जो भी कह रहे हो असीं करन नूं तैयार हां। प्लीज साडी जान बख्शो। हुण मन गए ने, चलो ला जा इहनूं। Thank you, thank you, thank you. तेरी उम्र। ओ शुक्र करो उस आ गया तेनू। सॉरी सॉरी सॉरी। रॉकी रॉकी तू, मैं तेनू कदा लगता फिरदा, पर कितने बिक्रम नजर नहीं आ रहा। ओ तू के नाम लिखिया, बड़ा तगड़ा बिजनेस आ इत्थे एयरपोर्ट ते टॉयलेट खोली फिरदा। कौन कहंदा? वेख ला दी करतूत, आपां लैण आउणा ही। ओ एक दिन दुकान नहीं हां बंद कर सकदा। इदा नहीं ए आया। अच्छा लैणा, ओ इत्थे किते लैणा? ओ इत्थे लैंडिंग हुंदी आ, लैंडिंग नहीं हुंदी। ओ इक तां किसदा यार बोला ना होवे। हां गूंगा होवे। चलो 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 घर चलिए, चलो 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 चलो। ओ हेलो, ओ मैं तुहानू लैण आया, मैनू तां लै चलो। किथे गए? हां चलो। मैं अंग्रेजा नूं ही अंडरएस्टिमेट करी गया।
ਪਰ ਇਹਨਾਂ ਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਟਾਇਲਟ 'ਚ ਮਿਲੋਗੇ ਤਾਂ ਹੀ ਮੈਨੂੰ ਬਾਰ-ਬਾਰ ਉੱਥੇ ਛੱਡ ਕੇ ਆਉਂਦੇ ਸੀ ਉਹ ਪਰ ਵੈਸੇ ਤੁਸੀਂ ਇੰਨਾ ਟਾਈਮ ਹੈ ਕਿੱਥੇ ਸੀ ਯਾਰ ਉਧਰ ਤੇਰਾ ਫੋ ਫੜਕ ਲੋਤਾ ਪਹਿਲਾਂ ਇਹ ਤੇ ਪੁੱਛ ਲੈ ਇੰਨੀ ਦੇਰ ਗਿਆ ਕਿੱਥੇ ਸੀ ਉਹ ਸਾਨੂੰ ਕੁਝ ਬੰਦੇ ਚੱਕ ਕੇ ਲੈ ਗਏ ਸੀ ਮਾਰਨ ਲਈ ਲੈ ਕੌਣ ਸੀ ਉਹ ਇਹ ਉਹ ਸਾਨੂੰ ਕੀ ਪਤਾ ਕੌਣ ਸੀ ਯਾਰ ਲੱਗਦਾ ਕਿਸੇ ਹੋਰ ਦੀ ਗਲਤਫਹਿਮੀ ਚੱਕ ਕੇ ਲੈ ਗਏ ਉਹ ਤਲਵਾਰ ਨਾਲ ਵੱਡੇ ਲੱਗੇ ਸੀ ਗੁਰੂਆ ਇਹ ਤੇ ਤੈਨੂੰ ਪਤਾ ਕਮਦਿਲਾ ਬੇਹੋਸ਼ ਹੋ ਗਿਆ ਉੱਥੇ ਬਾਅਦ 'ਚ ਮੈਂ ਹਿੰਮਤ ਵਿਖਾਈ ਰੋਇਆ ਉਹਨਾਂ ਅੱਗੇ ਫੇਰ ਛੱਡਿਆ ਉਹਨਾਂ ਆਹ ਕਿਹੜੀ ਹਿੰਮਤ ਹੈ ਓਏ ਉਹ ਚੱਲ ਸ਼ੁਕਰ ਹੈ ਤੁਹਾਡੀ ਜਾਨ ਤਾਂ ਬਚ ਗਈ ਮੇਰੇ ਤਾਂ ਦੱਸ ਅੰਕਲ ਬਹਿ ਜਾ ਹੁਣ ਉਹ ਬਹਿ ਜਾ ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਮੇਰੀ ਗੱਲ ਤਾਂ ਸੁਣੋ ਅੰਕਲ ਅੰਕਲ ਤਾਂ ਦੱਸੋ ਕਿਉਂ ਨਹੀਂ ਆਏ ਕਮਾਲ ਕਰਦੇ ਯਾਰ ਅੰਕਲ ਤਾਂ ਦੱਸੋ ਟਿੰਕੂ ਓਏ ਓ ਟਿੰਕੂ ਉਹ ਕੁੜੀਆਂ ਨਹੀਂ ਕੁੜੀਆਂ ਉਹ ਜਿੰਨਾ ਕਰਕੇ ਹੀ ਆਏ ਆ ਉਹ ਤੇਰੀਆਂ ਭਾਬੀਆਂ ਓ ਯਾਰ ਜੇ ਇਹ ਬੋਲ ਹੈ ਸਾਨੂੰ ਤਾਂ ਸੁਣਦਾ ਇਹਨੂੰ ਕਹਿ ਹੌਲੀ ਬੋਲ ਉਹ ਹੁਣ ਕੁਝ ਬੋਲਤਾ ਲੈ ਜਮੀ ਹੌਲੀ ਹੋ ਗਿਆ ਟਿੰਕੂ ਟਿੰਕੂ ਚੱਲ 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 ਬਸ ਆਉਣ ਦੇ ਹੁਣ ਹਾਂ ਟਿੰਕੂ ਕੁੜੀਆਂ ਤੇ ਉਹਨਾਂ ਦੇ ਫਾਦਰ ਦੀ ਨਾ ਪਹਿਲੀ ਸ਼ਰਤ ਇਹੀ ਆ ਕਿ ਸਾਡੇ ਅੰਕਲ ਨਾਲ ਆਉਣੇ ਚਾਹੀਦੇ ਆ ਜਿਹੇ ਜੇ ਤੁਹਾਡੇ ਹਾਲਾਤ ਨੇ ਪੁੱਤ ਗੱਲ ਤੋਂ ਹੋਣੀ ਵੀ ਨਹੀਂ ਸੀ ਉਦਾਂ ਤੇ ਤੈਨੂੰ ਪਤਾ ਮੈਂ ਸਾਰਾ ਕੁਝ ਹੈਂਡਲ ਕਰ ਹੀ ਲੈਣਾ ਪਰ ਉਹਨਾਂ ਨੂੰ ਲੱਗਦਾ ਮੇਰੇ ਕੋਲ ਗੱਲ ਹੀ ਨਹੀਂ ਹੋਣੀ ਉਹ ਯਾਰ ਤੁਸੀਂ ਮੈਨੂੰ ਐਂ ਦੱਸੋ ਵੀ ਵਾਪਸੀ ਟਿਕਟ ਤੁਸੀਂ ਆਪ ਕਰਾ ਕੇ ਆਏ ਹੋ ਜਾਂ ਮੈਂ ਇੱਥੋਂ ਕਰਾ ਕੇ ਭੇਜਾਂ ਤੁਹਾਨੂੰ ਹਾਂ ਟਿੰਕੂ ਤੂੰ ਮੇਰੀਆਂ ਗੱਲਾਂ ਨਾ ਸੁਣ ਮੈਂ ਕੁੱਤਾ ਭੌਂਕਦਾ ਨਹੀਂ ਨਾ ਉਹ ਤੂੰ ਬੋਲਦਾ ਨਹੀਂ ਇਹਦੀ ਮੈਂ ਸੁਣਾ ਨਾ ਮੈਂ ਜਾਵਾਂ ਤਾਂ ਕਿੱਧਰ ਜਾਵਾਂ ਇਹ ਤਾਂ ਦੱਸ ਦੋ ਟਿੰਕੂ ਓਏ ਟਿੰਕੂ ਵੀਰ ਬਾਬੇ ਹਾਂ ਉਹ ਯਾਰ ਅਸੀਂ ਸੋਚਦੇ ਸੀ ਵੀ ਉਹ ਕੁੜੀਆਂ ਤੇ ਉਹਨਾਂ ਦੀ ਫੈਮਿਲੀ 'ਚੋਂ ਅੰਕਲ ਨੂੰ ਤਾਂ ਕਿਸੇ ਨੇ ਵੇਖਿਆ ਨਹੀਂ ਤੇ ਤੂੰ ਗੁਰੂਆ ਜੇ ਅੰਕਲ ਬਣ ਕੇ ਚੱਲ ਜਾ ਸਾਡੇ ਨਾਲ ਉਹ ਸਾਡਾ ਰਿਸ਼ਤਾ ਹੋ ਜਾਣਾ ਹੀ ਓਏ ਮੈਂ ਅੰਕਲ ਬਣ ਕੇ ਚੱਲਾਂ ਹਨਾ ਦੇਖਣ ਨੂੰ ਤੁਹਾਡੇ ਨਾਲ ਛੋਟਾ ਲੱਗਦਾ ਚਲੋ ਫਿਰ ਦਫਾ ਹੋ ਜਾਓ ਇੱਥੋਂ ਥੈਂਕ ਯੂ ਯਾਰ ਜੇ ਤੂੰ ਨਾ ਮੰਨਦਾ ਤੇ ਸਾਡਾ ਕੀ ਬਣਦਾ ਯਾਰ ਨਾ ਕਰਤੀ ਉਹ ਮੰਨ ਜਾ ਯਾਰ ਅੱਜ ਤੱਕ ਸਾਨੂੰ ਕਿਸੇ ਕੁੜੀ ਨੇ ਆ ਨਹੀਂ ਕੀਤੀ ਇਹਨਾਂ ਨੇ ਆ ਕੀਤੀ ਤੇ ਤੂੰ ਨਾ ਕਰੀ ਜਾਣਾ ਉਹ ਮੰਨ ਜਾ ਉਹ ਸਾਡਾ ਰਿਸ਼ਤਾ ਹੋ ਜਾਣਾ ਉਹ ਗੁਰੂਆ ਉਹ ਜੇ ਕਿਤੇ ਆਪਾਂ ਫਸ ਗਏ ਨਾ 420 ਦਾ ਕੇਸ ਪੈ ਜਾਣਾ ਆਪਣੇ ਤੇ ਚੰਗਾ ਭਰਾਵਾ ਫਿਰ ਕਾਹਦੀਆਂ ਯਾਰੀਆਂ ਰਹਿ ਗਈਆਂ ਤੂੰ ਸਾਨੂੰ ਨਾ ਬੁਲਾ ਕਰੀ ਅਸੀਂ ਤੈਨੂੰ ਨਹੀਂ ਬੁਲਾਉਂਦੇ ਅਸੀਂ ਚੱਲਦੇ ਫਿਰ ਏਅਰਪੋਰਟ ਭਰਾਵਾ ਗੱਲ ਸੁਣੋ ਮੇਰੀ ਗੱਲ ਸੁਣੋ ਮੇਰੀ ਇੱਕ ਮਿੰਟ ਕਦੋਂ ਜਾਣਾ ਉਹਨਾਂ ਦੇ ਘਰੇ ਅੱਜ ਜਾਣਾ ਅੱਜ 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 ਤਾਂ ਯਾਰ ਮੇਰੇ ਸਾਲੇ ਨੇ ਮੈਨੂੰ ਘਰੇ ਬੁਲਾਇਆ ਮੇਰੇ ਵਿਆਹ ਦੀ ਤਰੀਕ ਪੱਕੀ ਕਰਨ ਲਈ ਸਿੱਟੇ ਮਲੇਸ਼ੀਆ ਡਸਟਬਿਨ ਚ ਪਾਇਓ ਹਾਂ ਟਿੰਕੂ ਟੈਨਸ਼ਨ ਨਹੀਂ ਲੈਣੀ ਤੂੰ ਸਾਡੇ ਦੋਵਾਂ ਨਾਲ ਥੋੜੀ ਦੇਰ ਚੱਲ ਉਹ ਤੋਂ ਬਾਅਦ ਜਿੱਥੇ ਮਰਜ਼ੀ ਦਫਾ ਹੋਈ ਮਤਲਬ ਉਹ ਤੋਂ ਬਾਅਦ ਜੇ ਤੈਨੂੰ ਕੋਈ ਕੰਮ ਹੈ ਤਾਂ ਕਰ ਲਈ ਹਾਂ ਨਾਲੇ ਨਾ ਕੁੜੀਆਂ ਦੀ ਫੈਮਿਲੀ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਸਾਡੇ ਆਪਣੇ ਤਿੰਨਾਂ 'ਚ ਪ੍ਰੋਬਲਮ ਆ ਆਪਾਂ ਕੀ ਕੁਛ ਲੁਕਾਵਾਂਗੇ ਓਏ ਜੀ ਮੈਨੂੰ ਲੱਗਦਾ ਮੁੰਡੇ ਵਾਲੇ ਆ ਗਏ ਛੇਤੀ ਆ ਜਾਓ ਵੈਲਕਮ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਅੰਕਲ ਜੀ ਸਤਿ ਸ਼੍ਰੀ ਅਕਾਲ ਆਂਟੀ ਸਤਿ ਸ਼੍ਰੀ ਅਕਾਲ ਮੈਂ ਵਿਕਰਮਾ ਜੀ ਔਰ ਔਖੀਆ ਜੀ ਇਹ ਨੇ ਸਾਡੇ ਅੰਕਲ ਜੀ ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ ਸਾਡੇ ਘਰੇ ਜਨਾਨੀਆਂ ਨੂੰ ਨਹੀਂ ਬੰਦਿਆਂ ਨੂੰ ਸਾਹਿਬ ਕਹਿੰਦੇ ਪਲੀਜ਼ ਕਮ ਆ ਜਾ ਚੱਲ ਹੁਣ ਇੱਧਰ ਆਓ ਪਲੀਜ਼ ਜਵਾਨੀ ਵੇਲੇ ਮੈਂ ਬੱਚਿਆਂ ਨੂੰ ਗੋਦ ਲਿਆ ਸੀ ਹੁਣ ਬੁਢਾਪੇ ਵੇਲੇ ਕਦੇ ਕਦਾਈ ਬੱਚੇ ਮੈਨੂੰ ਗੋਦ ਲੈ ਲੈਂਦੇ ਜੀ ਹੱਥ ਨੂੰ ਹੱਥ ਹੁੰਦਾ ਤਾਂ ਬਥੇਰੀਆਂ ਨਹੀਂ ਸੁਣਿਆ ਸੀ ਗੋਦ ਨੂੰ ਗੋਦ ਵੀ ਹੁੰਦਾ ਅੱਜ ਪਤਾ ਲੱਗਿਆ ਬਾਈ ਦਾ ਵੇ ਬੇਟੇ ਕੀ ਸ਼ੁਭ ਨਾਮ ਤੁਹਾਡੇ ਅੰਕਲ ਦਾ ਮੇਰਾ ਬਸ ਬੱਚੇ ਬਚਪਨ ਤੋਂ ਮੈਨੂੰ ਪਿਆਰ ਨਾਲ ਅੰਕਲ ਜੀ ਕਹਿੰਦੇ ਨੇ ਜੀ ਜੀ ਛੋਟੇ ਹੁੰਦਿਆਂ ਦਾ ਘਰਦਿਆਂ ਨੇ ਕੋਈ ਤਾਂ ਨਾਂ ਰੱਖਿਆ ਹੀ ਹੋਊ ਕਿ ਐਡੇ ਕੁ ਨੂੰ ਇਹ ਅੰਕਲ ਜੀ ਕਹਿੰਦੇ ਸੀ
ਤੁਹਾਡੀਆਂ ਸਾਰੀਆਂ ਗੱਲਾਂ ਠੀਕ ਨੇ ਅੰਕਲ। ਪਹਿਲਾਂ ਇਹ ਤਾਂ ਪੁੱਛ ਲਓ ਸਾਡੇ ਅੰਕਲ ਦਾ ਨਾਮ ਕੀ ਆ। ਇਹ ਨੇ ਮਿਸਟਰ ਬਰਾੜ। ਇਹ ਤੁਹਾਡੇ ਦੋਹਾਂ 'ਚੋਂ ਟਿਊਬਲਾਈਟ ਕਿਹਨੇ ਪਸੰਦ ਕੀਤੀ ਆ? ਜੀ ਮੈਂ ਬੇਟੇ ਜਦੋਂ ਇਹ ਮੈਂ ਕੁਐਸਚਨ ਪੁੱਛ ਰਿਹਾ ਸੀ ਉਸ ਵੇਲੇ ਤੁਸੀਂ ਦੂਰ ਕਿਤੇ ਜੰਗਲ ਪਾਣੀ ਗਏ ਹੋਏ ਸੀ ਨਾ? ਜਮਾਂ ਮੁਸ਼ਕਿਲ ਨਹੀਂ ਹੋ ਜੀ ਘਰ ਲੱਭਣ 'ਚ। ਮੈਨੂੰ ਲੱਗਦਾ ਇਹ ਸਟੇਸ਼ਨ ਗਲਤ ਫੜਦਾ। ਬੇਟੇ ਕੀ ਬਿਜ਼ਨਸ ਆ ਤੁਹਾਡਾ? ਹਾਂਜੀ ਬਹੁਤ ਪਿਆਰ ਕਰਦਾ ਜੀ ਤੁਹਾਡੀ ਬੇਟੀ ਨੂੰ। ਇਹਦਾ ਬਿਜ਼ਨਸ ਤਾਂ ਆਪਣੇ ਘਰੇ ਚੱਲਦਾ ਮੈਨੂੰ ਪਤਾ ਹੀ ਨਹੀਂ। ਮੇਰੀ ਪੂੰਜੀ ਤੇ ਮੇਰੀਆਂ ਬੱਚੀਆਂ ਨੇ। ਸੋਚਿਆ ਤਾਂ ਮੈਂ ਇਹ ਸੀ ਕਿ ਆਪਣੀ ਕੁੜੀਆਂ ਦਾ ਵਿਆਹ ਕਿਸੇ ਅਮੀਰ ਖਾਨਦਾਨ ਦੇ ਵਿੱਚ ਕਰੂੰਗਾ, ਪਰ ਜਦੋਂ ਮੇਰੀਆਂ ਬੱਚਿਆਂ ਨੇ ਆਪਣੀ ਮੱਤ ਆਪੇ ਮਾਰ ਲਈ ਤੇ ਫਿਰ ਮੈਂ ਉਹਨਾਂ ਦੀ ਸੋਚ ਤੇ ਲੱਤ ਕਿਵੇਂ ਮਾਰ ਸਕਦਾ? ਦੇਖੋ ਜੀ ਸਿੱਧੂ ਸਾਹਿਬ, ਭਾਵੇਂ ਇਹ ਬੱਚੇ ਮੇਰੇ ਗਰੀਬ ਨੇ ਜੀ, ਪਰ ਮੈਂ ਬਹੁਤ ਮੋਟਾ ਕੰਮ ਕਰ ਰਿਹਾ ਕੈਨੇਡਾ ਦੇ ਵਿੱਚ। ਮੈਂ ਹਮੇਸ਼ਾ ਆਪਣੇ ਬੱਚਿਆਂ ਦੇ ਨਾਲ ਖੜਾ ਜੀ। ਸੋ ਨਾਈਸ ਆਫ ਯੂ। ਹੋਰ ਬੇਟੇ ਤੁਸੀਂ ਸੁਣਾਓ, ਇਹਦਾ ਕੀ ਨਾਂ? ਰੌਕੀ। ਆ ਰੌਕੀ ਬੇਟੇ, ਆ ਮਲੇਸ਼ੀਆ ਚੰਗਾ ਲੱਗਿਆ ਨਾ? ਇੰਡੀਆ ਵਰਗਾ ਹੀ ਆ ਨਾ? ਮੈਂ ਦੇਖ ਰਿਹਾ ਤੁਸੀਂ ਜੱਦੇ ਆਏ ਹੋ ਦੰਦੀਆਂ ਜੀਆਂ ਕੱਢੀ ਜਾਂਦੇ ਹੋ, ਕੁਛ ਬੋਲਦੇ ਹੈ ਨਹੀਂ, ਚੁੱਪ ਕਿਉਂ? ਡੈਡੀ ਐਕਚੁਅਲੀ ਇਹ ਥੋੜਾ ਘੱਟ ਹੀ ਬੋਲਦੇ ਨੇ। ਓਏ ਹੁਣ ਹਾਂ ਨਾ ਤੋਂ ਘੱਟ ਹੋਰ ਕੀ ਹੋਊ, ਇੰਨਾ ਕੁ ਤਾਂ ਬੋਲ ਹੀ ਸਕਦਾ। ਕੌਣ ਨਹੀਂ ਬੋਲਦਾ? ਇਦਾਂ ਹੀ ਕੋਈ ਗੱਲ ਨਹੀਂ ਸਿੱਧੂ ਸਾਹਿਬ, ਇਹ ਚਾਹੁੰਦਾ ਵੀ ਇਹਦਾ ਸੁੱਖੀ ਸਾਂਦੀ ਤੁਹਾਡੀ ਕੁੜੀ ਦੇ ਨਾਲ ਵਿਆਹ ਹੋ ਜਾਏ, ਇਸ ਕਰਕੇ ਇਸ ਵਿਚਾਰੇ ਨੇ ਮੌਨ ਵਰਤ ਰੱਖਿਆ ਮੇਰੇ ਬੱਚੇ ਨੇ ਜੀ। ਕਹਦਾ ਸੋ ਸਵੀਟ, ਵਿਆਹ ਲਈ ਲੋਕੀ ਸੋਮਵਾਰ ਦਾ ਵਰਤ ਰੱਖਦੇ ਆ ਤਾਂ ਸੁਣਿਆ ਸੀ, ਮੌਨ ਵਰਤ ਵੀ ਰੱਖਦੇ ਆ ਅੱਜ ਪਤਾ ਲੱਗਿਆ। ਬੇਟੇ ਤੈਨੂੰ ਭੁਲੇਖਾ ਪਿਆ ਹੋਣਾ, ਮੌਨ ਵਰਤ ਬੰਦੇ ਵਿਆਹ ਤੋਂ ਬਾਅਦ ਰੱਖਦੇ ਹੁੰਦੇ ਆ। ਅੰਕਲ ਤੁਸੀਂ ਕਿਤੇ ਇਹ ਨਹੀਂ ਸੋਚ ਰਹੇ ਕਿ ਰੌਕੀ ਚੁੱਪ ਕਿਉਂ ਬੈਠਾ? ਇਹਨੇ ਦਰਅਸਲ ਮੌਨ ਵਰਤ ਰੱਖਿਆ ਤਾਂ ਕਿ ਜੈਸਿਕਾ ਨਾਲ ਸੁੱਖੀ ਸਾਂਦੀ ਵਿਆਹ ਹੋ ਸਕੇ। ਇੰਡੀਆ ਮਲੇਸ਼ੀਆ ਤੋਂ 2.5 ਘੰਟੇ ਪਿੱਛੇ ਆ, ਇਹ ਤਾਂ ਉਹ ਤੋਂ ਵੀ ਪਿੱਛੇ ਤੁਰਿਆ ਫਿਰਦਾ, ਕਿੱਥੋਂ ਫੜ ਲਿਆ ਹੈਡਲੈਸ ਸਿਸਟਮ? ਫਿਰ ਮਜ਼ਾਕ ਕਰ ਰਿਹਾ, ਬਹੁਤ ਫਨੀ ਹੈ। ਹੈਲੋ ਹੈਲੋ, ਕਿੱਥੇ ਰਹਿ ਗਿਆ? ਮੈਂ ਰਸਤੇ ਦੇ ਵਿੱਚ ਹੀ ਆਉਂਦਾ ਵੇ। ਉਹ ਪੰਡਿਤ ਜੀ ਆਉਣ ਵਾਲੇ ਆ, ਛੇਤੀ ਆ। ਆ ਗਿਆ ਮੈਂ ਬਸ ਆ ਗਿਆ ਜੀ, ਮੈਨੂੰ ਜਾਣਾ ਪੈਣਾ, ਬਹੁਤ ਜ਼ਰੂਰੀ ਕੰਮ ਹੈ। ਆ ਮਲੇਸ਼ੀਆ ਵਿੱਚ ਜ਼ਰੂਰੀ ਕੰਮ ਪੈ ਗਿਆ? ਦੋ ਡਰੱਗ ਸ਼ਾਪ ਮਿਲ ਰਹੀਆਂ ਨੇ ਇੱਥੇ ਵੀ ਜੀ, ਬਸ ਉਹਨਾਂ ਦੇ ਡੀਲਰਾਂ ਦੇ ਫੋਨ ਆ ਜਾਂਦੇ ਆ, ਬਸ ਸੌਦਾ ਪੱਕਾ ਕਰ ਲੈਣਾ ਆਪਣੇ ਨਾਂ ਤੇ, ਰਜਿਸਟਰੀ ਕਰਾਉਣ ਤੋਂ ਬਾਅਦ ਨਾਲ ਦੀ ਨਾਲ ਬਸ ਆ ਬੱਚਿਆਂ ਦੇ ਨਾਂ ਤੇ ਟ੍ਰਾਂਸਫਰ ਕਰ ਦੇਣਾ ਜੀ। ਜੇ ਇਹ ਗੱਲਾਂ ਫਿਰ ਖੜੇ ਕਿਉਂ ਭੱਜੋ? ਮੈਥੋਂ ਤੁਰਿਆ ਨਹੀਂ ਜਾਂਦਾ, ਇਹ ਭੱਜਣ ਨੂੰ ਕਹੀ ਜਾਂਦਾ। ਹੈਂਜੀ ਆ ਬਸ ਕੁਛ ਨਹੀਂ ਜੀ, ਗਿਆ ਤੇ ਆਇਆ ਬਸ ਸਮਝੋ ਬਸ। ਅੰਦਰ ਕਿੱਥੇ ਚੱਲੇ? ਮੈਂ ਅੰਦਰ ਆ ਗਿਆ। ਉਹ ਬਸ ਜੀ, ਜਿੱਦ ਸਾਹਿਬ ਦੇਖ ਰਿਹਾ ਸੀ ਤੁਸੀਂ ਮਕਾਨ ਬਹੁਤ ਸੋਹਣਾ ਬਣਾਇਆ ਜੀ। ਆ ਬੇਟਾ ਰੌਕੀ, ਹੈ ਬੇਟਾ ਮੈਨੂੰ ਬਾਹਰ ਦਾ ਰਸਤਾ ਦਿਖਾਓ। ਬਾਹਰ ਦਾ ਰਸਤਾ ਦਿਖਾਓ? ਮੇਰਾ ਮਤਲਬ ਹੈ ਬਾਹਰੋਂ ਅੰਦਰ ਆਉਣ ਦਾ ਰਸਤਾ ਦਿਖਾਓ। ਲੈ ਚਲੋ ਬੇਟਾ ਲੈ ਚਲੋ। ਓਕੇ ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਸ ਗਿਆ ਤੇ ਆਇਆ ਸਮਝੋ। ਅੱਛਾ ਮੈਨੂੰ ਐਂ ਦੱਸ, ਗੇਟ ਕਿਹੜੇ ਪਾਸੇ ਆ? ਠੀਕ ਹੈ, ਉਹ ਦੂਜੇ ਨੂੰ ਸੰਭਾਲ ਕੇ ਰੱਖੀ, ਇਹ ਨਾ ਹੋਵੇ ਮੇਰੇ ਆਉਣ ਤੱਕ ਕੁੱਟ ਖਾਈ ਬੈਠੇ ਹੋ। ਠੀਕ ਹੈ, ਗੇਟ ਨੂੰ ਹੱਥ ਪਾ ਦੇ ਕਰੀ। ਚਲ ਠੀਕ ਹੈ, ਚੰਗਾ। ਟੈਕਸੀ ਟੈਕਸੀ। ਹਾਂਜੀ ਹਾਂਜੀ ਬੈਠੋ, ਕਿੱਥੇ ਜਾਣਾ ਜੀ? ਇਸ ਪਤੇ ਤੇ ਲੈ ਚੱਲ ਮੈਨੂੰ। ਹਾਂਜੀ ਹਾਂਜੀ ਹੁਣੇ ਲੈ ਕੇ ਚੱਲਦਾ ਜੀ। ਭਈਆ ਕਾਰ ਹੌਲੀ ਚਲਾ, ਝਟਕੇ ਬੜੇ ਲੱਗ ਰਹੇ ਨੇ। ਤਕਰੀਬਨ 4.5 ਵਿਗੇ ਥਾਂ, ਬਸ ਇਹ ਸਮਝ ਲਓ ਕਿ ਇਹ ਹੈ ਬਲਵੰਤ ਸਿੰਘ ਸਿੱਧੂ ਦਾ ਛੋਟਾ ਜਿਹਾ ਦੌਲਤ ਖਾਨਾ। ਪਹੁੰਚ ਗਏ ਜੀ, 25 ਰਿੰਗਟ। ਇੰਨੇ ਘਰ ਥੋੜਾ ਦੂਰ ਸੀ ਨਾ, ਇਸ ਕਰਕੇ ਘਰ ਤਾਂ ਯਾਰ ਜਿਹੜਾ ਦੂਰ ਸੀਗਾ, ਰਸਤਾ ਬੜਾ ਖਰਾਬ ਸੀ, ਗੱਡੀ ਹਿਲਦੀ ਹੋਈ ਹੈ, ਐ ਲੱਗਦਾ ਸੀ ਜਿਵੇਂ ਧੂਰੀ ਚੱਲੇ ਹੁੰਦੇ ਆ। ਬੇਟੇ ਇਸ ਤੋਂ ਪਹਿਲਾਂ ਕਿ ਮੈਂ ਆਪਣੀਆਂ ਬੇਟੀਆਂ ਦਾ ਹੱਥ ਤੁਹਾਡੇ ਹੱਥ ਵਿੱਚ ਦਵਾਂ,
मैं तुहानू चंगी तरह परख लेना चाहना। तुहाडा रहन सहन, तुहाडा खाण पीण, तुहाडा सुभाअ, तुहाडी नेचर किस तरह की है, पर इहदे लई जरूरी है कि तुहानू कुछ दिन मेरी अखां सामने इसे घर विच रहना पऊ। ओ एक रिक्वेस्ट सी अंकल। हाँ बोलो बेटे। तुहानू कोई इतराज तो नहीं जे असीं थोड़े दिन इसे घर च रह लईए? ओ यार मैं फारसी बोली सी, ए बंदा कि तोता, मैं जिहड़ी गल बोलदा मगरे मगर रिपीट करी जांदा। ओए हुण तू किधर मुंह चक्किआ? ओए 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 इहनूं की हो गया? साफ हो अपने लत्ते नूं, हौली हौली बेटे, आराम नाल बेटे। ओ रॉकी, ओ टिकू तू आ गया? हाँ काजल आ गया मैं। चल वेरी गुड। आ तू मुंह नूं की लाया? ओ ए लगिया रह गया। ओ ओ ओ कुछ नहीं कुछ नहीं, मैं दूध पीता सी ना, मलाई लगी रह गई होनी है। अच्छा चल तू छड़, तू अग्गे आ। जसिका जसिका जल्दी पानी लेके आ। डैडी आ की कीता है? आ की कीता? मैं कीता? सब तुहाडा कीता कराया, तुहाडियां सिड़कां ते मुंडा घबराया। आ तेरियां कुड़ियां ने जिद्दां दे नमूने सिलेक्ट कीते आ ना, सला घबराउणा तां सानू चाहीदा। डैडी आ तू पेंट कोट बड़ा सोहणा पाया, बहुत सोहणा लगदा पिया। तैनूं वधिया लग्या? हां मैं खुद आप देख के पसंद कीता है। चल हुण तू अग्गे सीधा सीधा चलो, तुसी रेस्ट करो। अंकल आ किचन च रखियो। तुसी भी चलो। रब्बा छोटी मोटी थड़ी ते आप वेख लिया कर तू। चलन खब्बे ले, खब्बे ले खब्बे। हां ठीक है, आप पीछे नु किथे जाई जाना तू? यूटर ले यूटर ले यूटर ले। हां मुड़ जा मुड़ जा मुड़ जा, आ जा सीधा सीधा सीधा। हां थोड़े खब्बे खब्बे खब्बे, आ जा 40 स्टेप अग्गे आना तू। 1 2 3 4 5 6 7। अब पीछे किथे देखी जाना वा? मैं देखदा कोई देख ना रहा होवे? हां तेनू बहुत देखदा ना जदा। चल अग्गे आ, आ जा सीधा। अच्छा मेरी गल सुन, ज्यादा ना हड़बड़ाहट च ना वीरे नु पता नहीं चलना चाहिदा कि तू अन्ना। ओके ओके। अच्छा हुन ना दरवाजा खोल, अगे ना पौड़ियां आणगे लोहे दियां गोल गोल, ध्यान ना आई। ओके ओके ऊपर चढ़ के। टिंकू आ गया? राजन अच्छा थोड़ा ना आओ जी। पाजी वेलकम जी, वेलकम। सस्सीकाल जी, सस्सीकाल जी, सस्सीकाल। बैठो प्लीज। ਵਿਆਹ ਦੀ 8 ਤਰੀਕ ਫਾਈਨਲ ਕਰਤੀ, ਉੱਠ ਕੇ ਗਲੇ ਮਿਲੋ ਫਿਰ ਸਾਰੇ। ਭਾਜੀ ਮੈਂ ਪੰਡਿਤ ਜੀ ਦੇ ਨਹੀਂ, ਆਪਣੇ ਗਲੇ ਮਿਲਣ ਲਈ ਕਿਹਾ ਸੀ। ਮੁਬਾਰਕਾਂ ਮੁਬਾਰਕਾਂ ਬਹੁਤ। ਆਪਦੇ ਜਣੇ ਤਾਂ ਤੈਨੂੰ ਹੀ ਮਿਲਿਆ। ਭਾਜੀ ਬੈਠੋ ਬੈਠੋ ਪਲੀਜ਼ ਬੈਠੋ ਸਾਰੇ। ਆਹ ਦੇਖੋ ਕਾਜਲ ਨੇ ਤੁਹਾਡੇ ਵਾਸਤੇ ਸ਼ੇਰਵਾਨੀਆਂ ਪਸੰਦ ਕੀਤੀਆਂ ਨੇ, ਤੁਸੀਂ ਦੇਖੋ ਕਿਹੜੀ ਪਾਉਣੀ ਇਹਨਾਂ 'ਚੋਂ। ਵੀਰੇ ਆ ਨਾ ਆ ਵਾਲੀ। ਤੂੰ ਚੁੱਪ ਕਰ, ਆਪਾਂ ਭਾਜੀ ਦੀ ਪਸੰਦ ਦੇਖਣੀ ਹੈ। ਹਰਾ ਰੰਗ ਪਾ ਲੂੰਗਾ। ਭਾਜੀ ਹਰਾ ਰੰਗ ਤਾਂ ਕੋਈ ਵੀ ਨਹੀਂ ਇਹਨਾਂ 'ਚ। ਸੋਰੀ ਨੀਲੇ ਰੰਗ ਦੀ ਪਾਊਂਗਾ। ਨੀਲਾ ਵੀ ਕੋਈ ਨਹੀਂ, ਤੁਸੀਂ ਇਹਨਾਂ 'ਚ ਪਸੰਦ ਕਰੋ ਭਾਜੀ। ਓ ਬਾਬਾ ਬਸ ਜੋ ਕਾਜਲ ਨੂੰ ਪਸੰਦ ਹੈ ਉਹੀ ਪਾ ਲੂੰਗਾ ਜੀ। ਵੀਰੇ ਆਣਾ ਪਿੰਕ ਪਾ ਲੈਣਗੇ ਹੈ ਨਾ? ਪਿੰਕ ਪਿੰਕ ਤਾਂ ਮੇਰਾ ਫੇਵਰਿਟ ਹੈ, ਬਸ ਪਿੰਕ ਹੀ ਪਾਉਂਗਾ ਮੈਂ। ਮੈਂ ਨਾ ਲੇਟ ਹੋ ਰਿਹਾ, ਫਿਰ ਮੈਂ ਚੱਲਦਾ ਹਾਂ ਨਾ। ਲੈ ਭਾਜੀ ਇਦਾਂ ਕਿਵੇਂ ਚੱਲਦੇ ਹੋ, ਬਗੈਰ ਚਾਹ ਪਾਣੀ ਪੀਤੇ ਤੋਂ ਕਿਵੇਂ ਜਾਣ ਦੇ ਦਾਂਗੇ? ਆਹ ਦੇਖੋ ਕਾਜਲ ਨੇ ਤੁਹਾਡੇ ਲਈ ਕੀ ਬਣਾਇਆ। ਪਹਿਲਾਂ ਤੁਸੀਂ ਖਾਓ। ਉਹ ਲੱਡੂ ਨਹੀਂ ਬਣਾਏ ਜੀ, ਮਫਲਰ ਬਣਾਇਆ ਤੁਹਾਡੇ ਵਾਸਤੇ। ਉਹ ਅੱਛਾ ਮੈਂ ਖਾਓ ਕਿਆ ਗਿਆ, ਐਕਚੁਅਲੀ ਪਾਓ ਕਹਿਣਾ ਸੀ, ਪਹਿਲਾਂ ਤੁਸੀਂ ਪਾਓ। ਲੇਟ ਹੋ ਗਿਆ, ਫਿਰ ਮਿਲਦੇ ਬਸ। ਚੰਗਾ ਜੀ। ਆ ਗਿਆ। ਉਹ ਤੁਸੀਂ ਉਹ ਤੁਸੀਂ ਪਤੰਦਰੋਂ ਮੇਰੇ ਪਿੱਛੇ ਪਿੱਛੇ ਇੱਥੇ ਵੀ ਆ ਗਏ? ਉਹ ਘੱਟੋ ਘੱਟ ਮੇਰੇ ਸਹੁਰੇ ਦੇ ਘਰੇ ਤਾਂ ਮੈਨੂੰ ਇਕੱਲੇ ਨੂੰ ਛੱਡ ਦੋ। ਓਏ ਤੇਰੇ ਸਹੁਰਿਆਂ ਦਾ ਘਰ ਨਹੀਂ, ਸਿੱਧੂ ਸਾਹਿਬ ਦਾ ਘਰ ਆ। ਉਹ ਨਹੀਂ ਮੈਂ ਇੰਨੀ ਛੇਤੀ ਇੱਥੇ ਕਿਵੇਂ ਪਹੁੰਚ ਸਕਦਾ? ਓਏ ਇਹ ਉਹੀ ਆਇਆ। ਉਹ ਤੂੰ ਇੱਥੇ ਘੁੰਮੀ ਜਾ ਰਿਹਾ, ਕਿਤੇ ਗਿਆ ਨਹੀਂ ਮਾਮਾ। ਨਹੀਂ ਰੋਕੀ, ਮੈਨੂੰ ਲੱਗਦਾ ਆਪਾਂ ਬਹੁਤ ਵੱਡੀ ਮੁਸੀਬਤ 'ਚ ਫਸ ਗਏ। ਮੈਂ ਉੱਤੋਂ ਆਇਆ, ਤੁਸੀਂ ਥੱਲੇ ਖੜੇ ਹੋ, ਕਿਤੇ ਤਾਂ ਨਹੀਂ ਆਪਣੇ ਸਹੁਰੇ ਇੱਕੋ ਘਰ 'ਚ ਹੈ? ਉਹ ਇੱਕ ਮਿੰਟ, ਤੂੰ ਉੱਤੇ ਘੁੰਮੀ ਜਾ ਰਿਹਾ, ਅਸੀਂ ਥੱਲੇ ਆ। ਉਹ ਕਿਤੇ ਨਹੀਂ ਆਪਣੇ ਸਹੁਰੇ ਇੱਕੋ ਘਰ 'ਚ ਆ। ਇਹੋ ਕਹਿ ਰਿਹਾ ਉਹ ਪਤੰਦਰੋਂ ਅੰਦਰ ਚਲੋ, ਫੜੇ ਗਏ ਤੇ ਕਿਸੇ ਦਾ ਵਿਆਹ ਨਹੀਂ ਹੋਣਾ। ਹਰ ਰੱਬਾ ਮੈਨੂੰ ਵੀ ਬਰਬਾਦ। ਦਾੜੀ ਕਿੱਥੇ ਤੇਰੀ?
ਤੈਨੂੰ ਇਹਨਾਂ ਵੱਡਾ ਝੂਠ ਬੋਲਣ ਲਈ ਕਿੰਨੇ ਗਿਆ ਸੀ? ਨਕਲੀ ਅੰਕਲ? ਉਹ ਨਹੀਂ ਨਹੀਂ ਯਾਰ, ਨਕਲੀ ਅੰਕਲ ਕਿਆ ਵਾ? ਹਾਂ ਉਹੀ। ਤੇ ਫਿਰ ਹੋਰ ਕੀ ਕਰਦੇ ਤੂੰ? ਆਪ ਹੀ ਹਾਲੀ ਤੂੰ ਆਪ ਹੀ ਕਿਹਾ ਸੀ ਅੰਕਲ ਆਉਣ ਕੇ, ਫੇਰ ਹੀ ਗੱਲ ਬਣੂ। ਅਸੀਂ ਅਸਲੀ ਅੰਕਲ ਨੂੰ ਲਿਆਉਣ ਲਈ ਕਿਹਾ ਸੀਗਾ। ਅਸਲੀ ਅੰਕਲ ਜਵਾਬ ਦੇ ਗਏ? ਜੇ ਡੈਡੀ ਨੂੰ ਪਤਾ ਚੱਲ ਗਿਆ ਇਹ ਰਿਸ਼ਤਾ ਕਦੇ ਨਹੀਂ ਹੋਣਾ। ਜਦੋਂ ਅਸਲੀ ਅੰਕਲ ਆ ਸਕਣ ਉਦੋਂ ਆਇਓ, ਅੱਜ ਦੇ ਅੱਜ ਹੀ ਵਾਪਸ ਚਲੇ ਜਾਓ। ਮੇਰਾ ਦਿਲ ਨਾ ਤੋੜੋ ਵਿਕਰਮ, ਮੈਂ ਤੈਨੂੰ ਗੁਆਉਣਾ ਨਹੀਂ ਚਾਹੁੰਦੀ। ਫਿਰ ਸਮਝਾ ਨਾ ਪਾਪਾ ਇਹਨੂੰ ਜਾ ਕੇ, ਭਾਵੇਂ ਅੰਕਲ ਨਕਲੀ ਆ ਪਰ ਪਿਆਰ ਅਸਲੀ ਆ ਮੇਰਾ। ਇਹ ਗੱਲ ਵੱਡੇ ਨਹੀਂ ਸਮਝਦੇ। ਵੱਡੇ ਨਹੀਂ ਸਮਝਦੇ ਤਾਂ ਹੀ ਛੋਟਿਆਂ ਨੂੰ ਝੂਠ ਬੋਲਣੇ ਪੈਂਦੇ ਆ। ਨਾਲੇ ਝੂਠ ਬੋਲਣਾ ਤੁਸੀਂ ਸਾਨੂੰ ਸਿਖਾਇਆ, ਇੱਕ ਝੂਠ ਤੁਸੀਂ ਬੋਲਣ ਨੂੰ ਕਿਹਾ, ਇੱਕ ਅਸੀਂ ਆਪਣੇ ਕੋਲੋਂ ਐਡ ਕਰ ਦਿੱਤਾ। ਬਾਈ ਵਨ ਗੈਟ ਵਨ ਫ੍ਰੀ। ਤੂੰ ਮੇਰੇ ਲਈ ਕੁਝ ਵੀ ਕਰ ਸਕਦਾ ਹੈ। ਮੈਨੂੰ ਨਹੀਂ ਪਤਾ, ਤੁਸੀਂ ਇੱਕ ਪ੍ਰੋਮਿਸ ਮੈਂ ਨਾ ਕਰੋ, ਕੁਛ ਵੀ ਹੋ ਜਾਏ ਕੁਛ ਵੀ ਹੋ ਜਾਏ ਤੁਸੀਂ ਮੈਨੂੰ ਡੈਡੀ ਤੋਂ ਲੈ ਕੇ ਜਾਣਾ, ਉਹ ਵੀ ਉਹਨਾਂ ਨੂੰ ਮਨਾ ਕੇ। ਵੇਖ ਮੈਨੂੰ ਤੇਰੀ ਗੱਲ ਸਮਝ ਤੇ ਨਹੀਂ ਆਈ, ਪਰ ਇੱਕ ਵਾਅਦਾ ਮੈਂ ਤੇਰੇ ਨਾਲ ਕਰਦਾ ਕਿ ਤੇਰੇ ਡੈਡੀ ਨੂੰ ਮਨਾਉਣ ਨੂੰ ਨਾ ਭਾਵੇਂ ਮੈਨੂੰ ਪੂਰੀ ਉਮਰ ਲੱਗ ਜੇ, ਪਰ ਇੰਡੀਆ ਮੈਂ ਹੁਣ ਤੈਨੂੰ ਨਾਲ ਲੈ ਕੇ ਜਾਊਂਗਾ, ਨਹੀਂ ਤਾਂ ਯੱਟ ਮਲੇਸ਼ੀਆ ਤੋਂ ਵਾਪਸ ਨਹੀਂ ਮੁੜਦਾ। ਦਿਲ ਜਾਨੀਆ ਬੈਰੂ ਜਾਨੀਆ, ਦਿਲ ਜਾਨੀਆ ਬੈਰੂ ਜਾਨੀਆ, ਦਿਲ ਜਾਨੀਆ ਬੈਰੂ ਜਾਨੀਆ, ਦਿਲ ਜਾਨੀਆ ਤੇਰੀ ਹੋ ਗਿਆ ਜਿਗਰ ਮੇਰਾ ਸੋਹਣਿਆ, ਜਾਗੀਰ ਤੇਰੀ ਹੋ ਗਿਆ। ਓ ਰੋਮ ਰੋਮ ਮੇਰਾ ਤਸਵੀਰ ਤੇਰੀ ਹੋ ਗਿਆ, ਜਿਗਰ ਮੇਰਾ ਸੋਹਣਿਆ, ਜਾਗੀਰ ਤੇਰੀ ਹੋ ਗਿਆ। ਦਿਲ ਜਾਨੀਆ ਬੈਰੂ ਜਾਨੀਆ, ਨਾ ਤੇਰਾ ਰੱਬ ਦੇ ਸਮਾਨ ਸਾਨੂੰ ਹੋ ਗਿਆ, ਇਸ਼ਕ ਤੇਰਾ ਸੋਹਣਿਆ, ਇਮਾਨ ਸਾਨੂੰ ਹੋ ਗਿਆ। ਨਾ ਤੇ
ਗਿਆਨ ਸਾਨੂੰ ਹੋ ਗਿਆ ਇਸ਼ਕ ਤੇਰਾ ਸੋਹਣਿਆ ਇਮਾਨ ਸਾਨੂੰ ਹੋ ਗਿਆ ਇਹੋ ਕਹਾਂ ਤੇਰੀ ਰਹਾ ਸਦਾ ਮੈਂ ਸਦਾ ਸੁਣਹਾਣੀਆ ਦਿਲ ਜਾਨੀਆਂ काजल तो कजल पवा रहा अंकल ने देख लिया हो रहा जल्दी चलो दुनिया छोगे अगे बारी है बारी नु फड़ो हां ध्यान ना अगे जाके ना थले उतरना ठीक है कितने कौन अंकल तेरा दूजा अंकल पीछे ब्राह्मण साहब ए ब्राह्मण साहब ए की हो रहा लंगूर बनने की लोड़ पैगी इत खड़ो एक मिनट इत पिछे फल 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 प्रभाव तो मेनू एक्सरसाइज करते देख के मेनू कहंदी अंकल तुसीं थक गए होंगे प्लीज पानी जरूर पी के जाओ पानी नूं उत्थे उहनें छबील लाई होई सी चल एक मिनट लई मान लिया इह दसो मेनू वेख के उत्थों भज्जे क्यों सी जी एक्सरसाइज करदे सी रनिंग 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 दौड़ा रहे सी ओ कौन दौड़ा रहा मेरे अंकल नूं मैनू पुछ ते लिया करो पिछले 10 साल तो जॉइंट पेन करके मना कीता डॉक्टर ने इन्हां नूं दौड़ भज करन तो सुन लिया मैं कहा सी ना अंकल झूठ बोलदे आ हां जेडी मेरी गल सुन ओ मेरी गल सुनो जी देखो असी अपने कम्मा कारां च कनेडा बिजी रहने आ जी बच्चे इत्थे अपने कम्मा कारां च बिजी रहंदे ने जी इस करके एक दूजे दी सूह घटी रखी दी है जी ओ जी ना इक दूजे दी सूह नहीं व्याह तो बाद थोड़ी सूह सुहा रखणगे जेडी प्लीज तुसी क्यों सवेरे सवेरे सारे दे पिछे पए हो अंकल जी एक्सरसाइज कर रहे ना करन दो मम्मा फिकर ना करो सामल मैं हूं तो दस कर की रहा तू ओ मैं तो यार उत्ते काजल नूं मिलके सारी सच्चाई दसन गया सी अंकल ने देख लिया की कहना नहीं दसना आयो रब्बा एक तां किसदा यार दोस्त बोला ना होवे तू दस इहनूं दस इहनूं अच्छा दसी है ना वो की है यार अंकल देख लिया की एनू उत्ते काजल
ਜਫੀ ਉਹ ਤੂੰ ਕਾਜਲ ਨੂੰ ਜਫੀਆਂ ਪਾਉਂਦਾ ਫਿਰਦਾ ਓਏ ਤੂੰ ਆਪਣਾ ਮੂੰਹ ਬੰਦ ਰੱਖ ਜੇ ਅੱਜ ਨਾ ਕੱਲ ਫਸਾਂਗੇ ਤੇਰੇ ਕਰਕੇ ਫਸਾਂਗੇ ਬਸ ਹਾਂ ਉਹ ਦਿਸਦਾ ਤੈਨੂੰ ਹੈ ਨਹੀਂ ਮੂੰਹ ਚੱਕ ਕੇ ਉੱਤੇ ਦੱਸਣ ਤੁਰ ਪਿਆ ਅੱਜ ਜਾਂ ਕੱਲ ਤੇਰੇ ਕਰਕੇ ਫਸਾਂਗੇ ਹਾਂ ਵੋ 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 ਉੱਤੇ ਹੋ ਓਹੋ ਤੁਹਾਡੇ ਦੋਵਾਂ ਕਰਕੇ ਮੈਂ ਫਸੂੰਗਾ ਕਸੂਤਾ ਫਸੂੰਗਾ ਉਹ ਨਹੀਂ ਫਸਦੇ ਯਾਰ ਇੰਨੀ ਵੱਡੀ ਗੱਲ ਹੋ ਗਈ ਹੁਣ ਨਹੀਂ ਫਸੇ ਗਾਂ ਸਵਾਹ ਫਸਾਂਗੇ ਸਰਪ੍ਰਾਈਜ਼ ਨਾ ਹੁਣ ਇੱਥੇ ਕਾਹਦਾ ਰੌਲਾ ਪਾਇਆ ਅੰਕਲ ਹਾਂ ਬੇਟਾ ਇੱਕ ਹੋਰ ਅੰਕਲ ਉਹ ਟਿੰਕੂ ਮਰ ਗਏ ਹੋਏ ਅਸਲੀ ਅੰਕਲ ਆ ਗਏ ਹੋਏ ਮਰਵਾਤਾ ਮੈਨੂੰ ਵੀ ਇੱਕ ਮਿੰਟ ਭਾਈ ਸਾਹਿਬ ਮਾਫ ਕਰਨਾ ਮੈਂ ਤੁਹਾਨੂੰ ਪਹਿਚਾਣਿਆ ਨਹੀਂ ਤੁਸੀਂ ਮੈਂ ਬਲਵੰਤ ਸਿੰਘ ਸਿੱਧੂ ਇਸ ਘਰ ਦਾ ਓਨਰ ਓ ਸਿੱਧੂ ਸਾਹਿਬ ਸਤਿ ਸ੍ਰੀ ਅਕਾਲ ਮੈਂ ਬੱਚਿਆਂ ਦਾ ਅੰਕਲ ਪਰ ਬੱਚਿਆਂ ਨੇ ਤਾਂ ਮੈਨੂੰ ਇੱਕੋ ਅੰਕਲ ਬਾਰੇ ਦੱਸਿਆ ਸੀ ਜਿਹਨੇ ਇਹਨਾਂ ਨੂੰ ਗੋਦ ਲਿਆ ਅੰਕਲ ਪੈਰੀ ਪੈਣਾ ਜੀ ਜਿਉਂਦਾ ਰਹਿ ਤੁਸੀਂ ਕਦੋਂ ਆਏ ਮੈਂ ਹੁਣੇ ਆ ਪਰ ਆਪਾਂ ਆਪਾਂ ਓ ਆਪਾਂ ਸਾਰੇ ਤਾਂ ਪਹਿਲਾਂ ਹੀ ਆ ਗਏ ਸੀ ਅੰਕਲ ਤੁਸੀਂ ਬੜੀ ਲੇਟ ਹੋ ਗਏ ਜੀ ਮੈਂ ਬੱਚਿਆਂ ਨੂੰ ਦੱਸਤਾ ਸੀ ਬਈ ਮੈਂ ਲੇਟ ਆਊਂਗਾ ਓਏ ਸਮਾਨ ਪੈ ਕੇ ਆਪਣਾ ਕਿਉਂ ਸਮਾਨ ਕਿਉਂ ਪੈ ਕਰਨਾ ਸਿੱਧੂ ਸਾਹਿਬ ਸਮਝਿਆ ਕਰੋ ਹੁਣ ਅੰਕਲ ਆ ਗਏ ਔਰ ਉਹ ਬੱਚੇ ਨੇ ਅੰਕਲ ਨੂੰ ਦੇਣਾ ਚਲੋ ਨਾ ਇਦਾਂ ਕਿਦਾਂ ਅੰਕਲ ਨੂੰ ਦੇਣਾ ਪਹਿਲਾਂ ਪਤਾ ਤਾਂ ਲੱਗੇ ਕਿਹਦੇ ਅੰਕਲ ਆ ਸਿੱਧੂ ਸਾਹਿਬ ਬੱਚਿਆਂ ਦਾ ਅੰਕਲ ਤੁਸੀਂ ਕਿਹੜੇ ਅੰਕਲ ਹੋ ਸਿੱਧੂ ਸਾਹਿਬ ਬਰਾੜ ਅੰਕਲ ਪਰ ਬਰਾੜ ਅੰਕਲ ਤਾਂ ਇਹ ਨੇ ਸਿੱਧੂ ਸਾਹਿਬ ਤੁਸੀਂ ਕਮਾਲ ਕਰਦੇ ਹੋ ਬਰਾੜ ਗੋਤ ਕਰਾ ਮੈਂ ਪੇਟੈਂਟ ਕਰਾ ਲਿਆ ਜਿਹੜਾ ਕੋਈ ਰੱਖ ਨਹੀਂ ਸਕਦਾ ਤੁਸੀਂ ਸਿਆਣੇ ਬੜੇ ਬੰਦੇ ਦੀ ਬੇਇੱਜ਼ਤੀ ਕਰੀ ਜਾਂਦੇ ਹੋ ਗੱਲ ਸੁਣੋ ਜੋ ਵੀ ਗੱਲ ਪੁੱਛਣੀ ਹੈ ਬੱਚਿਆਂ ਤੋਂ ਪੁੱਛੋ ਯਾਰ ਬੱਚਿਆਂ ਨੂੰ ਕਿ ਮੈਂ ਸਵਾਹ ਪੁੱਛਾਂ ਇੱਕ ਨੇ ਮੂੰਹ ਨੂੰ ਸੀਲ ਲਾਈ ਆ ਦੂਜੇ ਨੇ ਦਿਮਾਗ ਨੂੰ ਮੈਂ ਪੁੱਛਦਾ ਕੁਛ ਆ ਦੱਸਦੇ ਕੁਛ ਆ ਹਾਂ ਦੱਸੋ ਕਿਹੜੇ ਅੰਕਲ ਹੈ ਮੈਂ ਇਕੱਲਾ ਨਹੀਂ ਆ ਜੀ ਆ ਰੌਕੀ ਵੀ ਨਾਲ ਹੀ ਆ ਨਾਲੇ ਸ਼ੁਰੂਆਤ ਤੁਹਾਡੀਆਂ ਕੁੜੀਆਂ ਨੇ ਕੀਤੀ ਆ ਕਮਾਲ ਕਰਦੇ ਹੋ ਚੱਕੋ ਫਟਾਫਟ ਇਹਨੂੰ ਅੰਦਰ ਲੈ ਕੇ ਚਲੋ ਚਲੋ ਸੁਣ ਲੋ ਸਿੱਧੂ ਨੂੰ ਬੁੱਧੂ ਬਣਾਉਣਾ ਇੰਨਾ ਸੌਖਾ ਨੀ ਇਹ ਸਭ ਹੋ ਕੀ ਰਿਹਾ ਸਿੱਧੂ ਸਾਹਿਬ ਸਮਝਿਆ ਕਰੋ ਵੱਡੇ ਬਰਾੜ ਸਾਹਿਬ ਮੇਰੇ ਅੰਕਲ ਨੇ ਜਿਵੇਂ ਬਿਕਰਮ ਤੇ ਰੌਕੀ ਨੂੰ ਮੈਂ ਗੋਦ ਲਿਆ ਸੀ ਨਾ ਬਿਲਕੁਲ ਉਸੇ ਤਰ੍ਹਾਂ ਹੀ ਮੇਰੀ ਹੋਮ ਡਿਲੀਵਰੀ ਹੁੰਦਿਆਂ ਸਾਰੇ ਅੰਕਲ ਨੇ ਮੈਨੂੰ ਗੋਦ ਲੈ ਲਿਆ ਸੀ ਹੋਮ ਡਿਲੀਵਰੀ ਕੀ ਗੱਲ ਜਨਰਲ ਸਟੋਰ ਤੋਂ ਮੰਗਾਇਆ ਸੀ ਦਰਅਸਲ ਦਾਈ ਨੇ ਮੈਨੂੰ ਕਰਿਆ ਕਿ ਜੰਮਿਆ ਸੀ ਨਾ ਇਸ ਕਰਕੇ ਅਸੀਂ ਹੋਮ ਡਿਲੀਵਰੀ ਹੋ ਗਈ ਦਾ ਡੈਡ ਤਾਂ ਮੇਰੇ ਪਹਿਲੇ ਹੈ ਨਹੀਂ ਸੀਗੇ ਤੇ ਮੇਰੀ ਮਾਂ ਮੈਨੂੰ ਜੰਮਦੇ ਸਾਰ ਹੀ ਕਿਸੇ ਹੋਰ ਨੂੰ ਪਿਆਰੀ ਹੋ ਗਈ ਪਰ ਅਸੀਂ ਮਲੇਸ਼ੀਆ ਵਿੱਚ ਤਾਂ ਰੱਬ ਨੂੰ ਪਿਆਰੀ ਕਹੀਦਾ ਇਹ ਸਿੱਧੂ ਸਾਹਿਬ ਦਾ ਤਾਂ ਪਤਾ ਚੱਲ ਗਿਆ ਪਰ ਦੂਜੇ ਅੰਕਲ ਕੌਣ ਸੀ ਦੂਜੇ ਅੰਕਲ ਕੌਣ ਉਹ ਅੱਛਾ ਉਹ ਬਾਹਰ ਜਿਨ੍ਹਾਂ ਨੇ ਐਨਕਾਂ ਲਾਈਆਂ ਹੋਈਆਂ ਉਹ ਵਾਲੇ ਨਾ ਉਹ ਵੀ ਅੰਕਲ ਹੀ ਨੇ ਤੁਹਾਨੂੰ ਪਤਾ ਨਹੀਂ ਉਹਨਾਂ ਦਾ ਉਹ ਕੁੜੀਆਂ ਦੇ ਅੰਕਲ ਨੇ ਨਾਲੇ ਅੰਕਲ ਕੁੜੀਆਂ ਦੇ ਵਿਆਹ ਦੀ ਗੱਲ ਨਾ ਉਹਨਾਂ ਦੇ ਅੰਕਲ ਨੇ ਕਰਨੀ ਆ ਬਸ ਤੁਸੀਂ ਸਮਝ ਲਓ ਕੁੜੀਆਂ ਦੇ ਵਿਆਹ ਦਾ ਡਿਸੀਜ਼ਨ ਉਹਨਾਂ ਦੇ ਅੰਕਲ ਨੇ ਹੀ ਲੈਣਾ ਅਤੇ ਨਾਲੇ ਆ ਕੁੜੀਆਂ ਦੇ ਫਾਦਰ ਨਾਲ ਨਾ ਜ਼ਿਆਦਾ ਗੱਲਬਾਤ ਕਰਨ ਦੀ ਲੋੜ ਨਹੀਂ ਤੁਸੀਂ ਅੰਕਲ ਨਾਲ ਹੀ ਰਹੋ ਹਾਂ ਬਲਕਿ ਮੈਥੋਂ ਵੀ ਵੱਡੇ ਬਿਜ਼ਨਸਮੈਨ ਨੇ ਉਹਨਾਂ ਦੇ ਅੱਗੇ ਪਿੱਛੇ ਕੋਈ ਹੈ ਹੀ ਨਹੀਂ ਉਹਨਾਂ ਨੇ ਮੈਨੂੰ ਗੋਦ ਲਿਆ ਹੈ ਜਾਣ ਲੱਗੇ ਸਭ ਕੁਛ ਮੈਨੂੰ ਦੇ ਕੇ ਜਾਣਗੇ ਉਸੇ ਤਰ੍ਹਾਂ ਮੈਂ ਜਾਣ ਲੱਗੇ ਸਭ ਕੁਛ ਬੱਚਿਆਂ ਨੂੰ ਦੇ ਕੇ ਜਾਊਂਗਾ ਉਹ ਤਾਂ ਸਭ ਠੀਕ ਹੈ ਪਰ ਤੁਹਾਡੇ ਖਾਨਦਾਨ ਵਿੱਚ ਗੋਦ ਲੈਣ ਵਾਲੀ ਪਰੰਪਰਾ ਅੱਗੇ ਵੀ ਚੱਲੂਗੀ ਕਿ ਬੱਚੇ ਕੁਛ ਆਪ ਵੀ ਉਦਮ ਕਰਨਗੇ ਚਲੋ ਉਹ ਤਾਂ ਸਭ ਠੀਕ ਹੈ ਪਰ ਤੁਸੀਂ ਕੁੜੀ ਵਾਲਿਆਂ ਨੂੰ ਇੱਕ ਗੱਲ ਸੱਚ ਦੱਸਦੀ ਹੈ ਨਾ ਕਿ ਤੁਸੀਂ ਦੋਵੇਂ ਬੋਲ ਸੁਣ ਨਹੀਂ ਸਕਦੇ ਗੱਲ ਸੁਣ ਲਓ ਮੈਨੂੰ ਝੂਠ ਤੋਂ ਸਖਤ ਨਫ਼ਰਤ ਹੈ ਹਾਂ ਓਕੇ ਕਹਿੰਦਾ ਓਕੇ ਨਾ ਜੇ ਗੱਲ ਐਡੀ ਕਿ ਸੀ ਤਾਂ ਵੱਡੇ ਬਰਾੜ ਸਾਹਿਬ ਸਾਹਮਣੇ ਉਦੋਂ ਕਿਉਂ ਨਾ ਕੀਤੀ ਐਕਚੁਅਲੀ ਬਰਾੜ ਸਾਹਿਬ ਬਹੁਤ ਅਮੀਰ ਬੰਦੇ ਨੇ ਮੈਂ ਬਿਕਰਮ ਤੇ ਰੌਕੀ ਦਾ ਰਿਸ਼ਤਾ ਤੁਹਾਡੇ ਵਰਗੇ ਬੰਦਿਆਂ ਦੇ ਘਰੇ ਕਰਾ ਰਿਹਾ ਇਹ ਸੁਣ ਕੇ ਕਿਤੇ ਭੜਕ ਨਾ ਜਾਣ ਬਸ ਮੈਂ ਥੋੜ੍ਹਾ ਜਿਹਾ ਡਰ ਗਿਆ ਸੀ ਤੇ ਜੇ ਹੁਣ ਭੜਕ ਗਏ ਨਹੀਂ ਨਹੀਂ ਜਦ ਹੁਣ ਬਰਾੜ ਸਾਹਿਬ ਇੱਥੇ ਆ ਹੀ ਚੁੱਕੇ ਨੇ ਆਪਾਂ ਕਿਵੇਂ ਨਾ ਕਿਵੇਂ ਮਨਾਵਾਂਗੇ ਛੋਟੇ ਬਰਾੜ ਸਾਹਿਬ ਤੁਹਾਡੀਆਂ ਅੱਖਾਂ 'ਚ ਕਿੰਨੀ ਸੱਚਾਈ ਇੱਥੇ ਸਾਡੀ ਲਾਈਟ ਹੀ ਹੈ ਨਹੀਂ ਐਡੇ ਸੱਚੇ ਸੁੱਚੇ ਅਮੀਰ ਤੇ ਅਨਾਥ ਖਾਨਦਾਨ ਵਿੱਚ ਮੇਰੀਆਂ ਬੱਚੀਆਂ ਬਹੁਤ ਖੁਸ਼ ਰਹਿਣਗੀਆਂ ਆ ਛੋਟੇ ਬਰਾੜ ਸਾਹਿਬ ਮੇਰੇ ਵੱਲੋਂ ਪੱਕੀ ਹਾਂ ਆਉਂਦੀ 8 ਤਰੀਕ ਨੂੰ ਸਾਡੇ ਲੀਚੜ ਦੇ ਕਿਰਾਏਦਾਰ ਦੀ ਭੈਣ ਦਾ ਵਿਆਹ ਜੇ ਤੁਹਾਡੀ ਆਗਿਆ ਹੋਵੇ ਆਪਾਂ ਟੈਂਟ ਉਤਰਨੇ ਨਹੀਂ ਦੇਣੇ ਉਸੇ ਟੈਂਟ ਵਿੱਚ 9 ਤਰੀਕ ਨੂੰ ਆਪਾਂ ਆਪਣੇ ਬੱਚਿਆਂ ਦਾ ਵਿਆਹ ਕਰ ਦਿੰਦੇ ਡਨ ਪੱਕਾ ਠੀਕ ਹੈ ਉਹ ਟਿੰਕੂ ਉਹ ਅਸੀਂ ਤੇ ਅੰਕਲ ਨੂੰ ਸਾਂਭ ਲਿਆ ਤੂੰ ਦੱਸ ਸਿੱਧੂ ਸਾਹਿਬ ਦਾ ਕੀ ਬਣਿਆ ਹੈ
ਮੰਨ ਗਏ ਮੰਨ ਗਏ ਓ ਸ਼ਾ ਗਿਆ ਹੋ ਮੇਰਾ ਓ ਸ਼ਾ ਗਿਆ ਹੋ ਮੇਰਾ ਵੀਰੋ ਮੇਰਾ ਜੀ ਕਰਦਾ ਇਹਦੇ ਪੈਰ ਧੋ ਧੋ ਕੇ ਨਾ ਉਹ ਪਾਣੀ ਮੈਂ ਪੈਗ 'ਚ ਪਾ ਕੇ ਤੈਨੂੰ ਪਿਆਵਾਂ ਜ਼ਿਆਦਾ ਹੋ ਗਿਆ ਤੂੰ ਨਾਲ ਇਹ ਦੱਸ ਤੂੰ ਦੱਸਦਾ ਸੀ ਫਿਜ਼ੀਕਲੀ ਡਿਸੇਬਲ ਆ ਹਾਲੇ ਮੈਂ ਦੱਸਿਆ ਨਹੀਂ ਪਰ ਵਿਆਹ ਤੋਂ ਪਹਿਲਾਂ ਮੈਂ ਸਿੱਧੂ ਸਾਹਿਬ ਨੂੰ ਆਪੀ ਸਮਝਾ ਲੂੰਗਾ ਨਾਲੇ ਮੇਰੀ ਗੱਲ ਸੁਣੋ ਵਿਆਹ ਤੋਂ ਪਹਿਲਾਂ ਤੁਸੀਂ ਦੋਨੇ ਜਾਣੇ ਆਪ ਦਾ ਮੂੰਹ ਬੰਦ ਰੱਖਿਓ ਜੇ ਕਿਤੇ ਹੁਣ ਸਿੱਧੂ ਸਾਹਿਬ ਨੂੰ ਇਹ ਪਤਾ ਲੱਗ ਗਿਆ ਵੀ ਤੁਸੀਂ ਦੋਨੇ ਜਾਣੇ ਫਿਜ਼ੀਕਲੀ ਡਿਸੇਬਲ ਹੋ ਤਾਂ ਉਹਨਾਂ ਨੇ ਕੁੜੀਆਂ ਦੇਣ ਤੋਂ ਮੁੱਕਰ ਜਾਣਾ ਇੱਥੇ ਚੱਕਣ ਵਾਲੀ ਦੁਨੀਆ ਬਥੇਰੀ ਬੈਠੀ ਹੈ ਦੋਵੇਂ ਅੱਖਾਂ ਵੀ ਕੰਨ ਵੀ ਅਤੇ ਹੱਥ ਪੈਰ ਵੀ ਠੀਕ ਨੇ ਫਿਰ ਫਿਜ਼ੀਕਲੀ ਡਿਸੇਬਲ ਕਿੱਧਰੋਂ ਹੋਈ ਮੈਨੂੰ ਤਾਂ ਅੰਦਰੋਂ ਕੋਈ ਹੋਰ ਗੱਲ ਲੱਗਦੀ ਹੈ ਉਹ ਤੂੰ ਕਾਜਲ ਨੂੰ ਮਹਿੰਦੀ ਦੇਣ ਜਾਏਗਾ ਕੁੜੀ ਵਾਲੇ ਨੂੰ ਮਹਿੰਦੀ ਮੁੰਡੇ ਵਾਲੀ ਦੇ ਕੇ ਆਉਂਦੇ ਨੇ ਉਹ ਤੈਨੂੰ ਕਿਸੇ ਨੇ ਵੇਖ ਲਿਆ ਨਾਲ ਸਾਨੂੰ ਮਰਵਾਏਗਾ ਕਿਸੇ ਹੋਰ ਨੂੰ ਭੇਜ ਦੇ ਮਲੇਸ਼ੀਆ ਦੇ ਪ੍ਰਾਈਮ ਮਿਨਿਸਟਰ ਨੂੰ ਭੇਜਦਾ ਉਹ ਮੁੰਡੇ ਵਾਲੇ ਚੋਂ ਕੱਲਾ ਹੀ ਮੈਂ ਇੱਥੇ ਮੈਂ ਹੀ ਜਾਊਂਗਾ ਵੇਖਿਆ ਮੰਨ ਗਿਆ ਅਈ ਆਇਆ ਜਾ ਰਿਹਾ ਹਾਂ ਅੱਜ ਤੋਂ ਬਾਅਦ ਤੁਸੀਂ ਆਪਦਾ ਕੰਮ ਆਪੀ ਸਾਹਮੋ ਅੱਜ ਰਾਤ ਨੂੰ ਮੈਂ ਤਿੱਤਰ ਹੋ ਜਾਣਾ ਕਿਉਂ ਓਏ ਆਉਂਦਾ ਲੱਗਦਾ ਕੱਲ ਨੂੰ ਮੇਰਾ ਵਿਆਹ ਹੈ ਮੈਂ ਲਾੜਾ ਬਣ ਨੂੰ ਫਿਰਦਾ ਤੁਸੀਂ ਮੈਨੂੰ ਬੁੱਢਾ ਬਣਾਈ ਫਿਰਦੇ ਹੋ ਕੱਲ ਨੂੰ ਮੈਂ ਸਵੇਰੇ ਆਪਣੇ ਘਰੋਂ ਬਰਾਤ ਲੈ ਕੇ ਨਿਕਲਣਾ ਹੈ ਕਾਜਲ ਨੂੰ ਚੱਲ ਫਿਰ ਚੱਕ ਲੈ ਇਹਨੂੰ ਹੈਲੋ ਮੇਰੀ ਗੱਲ ਮੇਰੀ ਸੁਣੋ ਉਹ ਮੈਨੂੰ ਛੱਡ ਦੋ ਉਹ ਮੈਂ ਨਹੀਂ ਤੁਹਾਡਾ ਪਿਓ ਲਾਊ ਮੇਰੀ ਗੱਲ ਤਾਂ ਸੁਣੋ ਉਹ ਤੁਹਾਡੇ ਕੱਖ ਨਾ ਰਹੇ ਆਪਣੀ ਜ਼ਿੰਮੇਵਾਰੀ ਤੋਂ ਭੱਜੋਗੇ ਨਾ ਫਿਰ ਮੇਰੇ ਵੱਲੋਂ ਵੀ ਰਿਸ਼ਤੇ ਤੋਂ ਨਾ ਹੀ ਸਮਝੋ ਸਿੱਧੂ ਸਾਹਿਬ ਕਮਾਲ ਕਰਦੇ ਤੁਸੀਂ ਸਮਝਿਆ ਕਰੋ ਕੈਨੇਡਾ ਦੀ ਫੋਨ ਆ ਗਿਆ ਹੈਲੋ ਟਿੰਕੂ ਕਿੱਥੇ ਹੋ ਤੂੰ ਬਸ ਥੋੜੀ ਦੇਰ ਚ ਆ ਗਿਆ ਮੇਰੀ ਇਹ ਗੱਲ ਧਿਆਨ ਨਾਲ ਸੁਣ ਲਾ ਮਹਿੰਦੀ ਦੀ ਰਸਮ ਸ਼ੁਰੂ ਹੋਣ ਤੋਂ ਪਹਿਲਾਂ ਆ ਜਾਈ ਨਹੀਂ ਤਾਂ ਫਿਰ ਤੂੰ ਤਾਂ ਮੈਨੂੰ ਜਾਣਦਾ ਹੀ ਆ ਸਮਝ ਗਿਆ ਠੀਕ ਆ ਨਾ ਠੀਕ ਹੈ ਹਾਂ ਸਿੱਧੂ ਸਾਹਿਬ ਮੈਨੂੰ ਮੁੰਡੇ ਪੈਣਾ ਕੈਨੇਡਾ ਤੁਸੀਂ ਚਾਹੁੰਦੇ ਹੋ ਕਿ ਬੱਚਿਆਂ ਦਾ ਵਿਆਹ ਹੋ ਜਾਵੇ ਹਾਂਜੀ ਫਿਰ ਪਰਸੋਂ ਨੂੰ ਦੇਖ ਕੇ ਹੀ ਮੁੜਿਓ ਟਿੰਕੂ ਦੇਖ ਕੇ ਧਿਆਨ ਨਾਲ ਕਾਜਲ ਚੰਗਾ ਹੋਇਆ ਤੂੰ ਆ ਗਈ ਕਾਜਲ ਮੈਨੂੰ ਐਂ ਦੱਸ ਮੈਂ ਸਹੀ ਤਾਂ ਆ ਰਿਹਾ ਨਾ ਪਰ ਤੂੰ ਇੱਥੇ ਕੀ ਕਰਦਾ ਪਿਆ ਵਾ ਆਪਦੇ ਸੱਟਾਂ ਲਵਾ ਕੇ ਤੇਰੇ ਮਹਿੰਦੀ ਲਾਉਣ ਆ ਰਿਹਾ ਕਾਜਲ ਪਰ ਤੂੰ ਸਿੱਧੇ ਰਾਹ ਤੋਂ ਨਹੀਂ ਆ ਸਕਦਾ ਸਿੱਧੇ ਰਾਹ ਕਿਵੇਂ ਆ ਜਾਂਦਾ ਜੇ ਕੋਈ ਘਰੋਂ ਨਿਕਲਣ ਦੇਵੇ ਤਾਂ ਆਇਆ ਨਾ ਆ ਹੁਣ ਨਿਕਲਿਆ ਸੀ ਸਿੱਧੂ ਸਾਹਿਬ ਨੇ ਫੜ ਲਿਆ ਹਾਂ ਰੱਬਾ ਘੱਟੋ ਘੱਟ ਦਾੜੀ ਮੁੱਛ ਤੇ ਲਾ ਆਂਦਾ ਦਾੜੀ ਮੁੱਛਾ ਕੇ ਮਿਲਾ ਦਾ ਥੱਲੇ ਸਿੱਧੂ ਦਾ ਸਾਰਾ ਟੱਬਰ ਇਕੱਠਾ ਹੋਇਆ ਬੈਠਾ ਉਹਨਾਂ ਨੂੰ ਕੀ ਜਵਾਬ ਦਊਂਗਾ ਮੈਂ ਹੁਣ ਤਾਂ ਕਾਜਲ ਆ ਸਾਹਿਬ ਤੇਰੇ ਕੋਲ ਆ ਕੇ ਲਾਉਣਾ ਮੈਂ ਚਲ ਆ ਜਾ ਹੱਥ ਫੜ ਲਾ ਬਰਾੜ ਫਿਰ ਉੱਤੇ ਕਿਸੇ ਨੂੰ ਦੱਸਣ ਜੋਗੇ ਵੀ ਨਹੀਂ ਝੱਗਾ ਚੱਕਦੇ ਢਿੱਡ ਨੰਗਾ ਆਪਣਾ ਹੀ ਹੁੰਦਾ ਚੰਗਾ ਧਰਮ ਸੰਕਟ 'ਚ ਪਿਆ ਪਰ ਜਦੋਂ ਬੰਟੀ ਨੂੰ ਕਾਜਲ ਦੀਆਂ ਕਰਤੂਤਾਂ ਬਾਰੇ ਪਤਾ ਲੱਗੂ ਉਹ ਤਾਂ ਵਿਚਾਰਾ ਜਿਉਂਦੇ ਜੀ ਮਰ ਜੂ ਸਿੱਧੂ ਸਾਹਿਬ ਬੰਟੀ ਚੰਗਾ ਕੀਤਾ ਤੂੰ ਆ ਗਿਆ ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ ਮੈਂ ਵੀ ਤੁਹਾਡੇ ਨਾਲ ਜ਼ਰੂਰੀ ਗੱਲ ਹੀ ਕਰਨਾ ਹੈ ਜੋ ਵੀ ਹੋ ਰਿਹਾ ਠੀਕ ਨਹੀਂ ਹੋ ਰਿਹਾ ਬੇਟੇ ਸਭ ਠੀਕ ਹੋ ਜਾਏਗਾ ਸਭ ਠੀਕ ਹੋ ਜਾਏਗਾ ਇੱਥੇ ਬੈਠ ਬਸ ਇੱਕ ਵਾਰੀ ਮੈਨੂੰ ਖੁੱਲ੍ਹ ਕੇ ਕਾਜਲ ਨਾਲ ਗੱਲ ਕਰ ਲੈਣ ਦੇ ਹੱਦ ਹੋ ਗਈ ਗੜਬੜ ਤਾਂ ਮੁੰਡਿਆਂ 'ਚ ਹੈ ਕਾਜਲ ਨਾਲ ਕਿਹੜੀ ਗੱਲ ਕਰਨੀ ਹੈ ਮੁੰਡਿਆਂ 'ਚ ਕੋਈ ਗੜਬੜ ਨਹੀਂ ਗੜਬੜ ਮੁੰਡਿਆਂ ਦੇ ਅੰਕਲ 'ਚ ਓਹੋ ਸਿੱਧੂ ਸਾਹਿਬ ਤੁਸੀਂ ਬਿਲਕੁਲ ਭੋਲਿਓ ਤੁਹਾਨੂੰ ਕੁਛ ਨਹੀਂ ਪਤਾ ਜਿਹੜੇ ਮੁੰਡਿਆਂ ਨੂੰ ਤੁਸੀਂ ਕੁੜੀਆਂ ਦੇ ਰਹੇ ਹੋ ਨਾ ਉਹ ਸਾਰੀ ਉਮਰ ਪਾਪਾ ਨਹੀਂ ਬਣ ਸਕਦੇ ਮੈਨੂੰ ਪਤਾ ਹੈ ਕਿਉਂਕਿ ਉਹਨਾਂ ਦੇ ਖਾਨਦਾਨ 'ਚ ਬੱਚਾ ਗੋਦ ਲੈਣ ਦੀ ਪਰੰਪਰਾ ਜੋ ਚੱਲਦੀ ਹੈ ਓਹੋ ਪਰੰਪਰਾ ਪਰੰਪਰਾ ਵਾਲੀ ਕੋਈ ਗੱਲ ਨਹੀਂ ਸਮਝੋ ਤੁਸੀਂ ਨਾਨਾ ਨਹੀਂ ਬਣ ਸਕਦੇ ਚਪੇੜ ਮਾਰ ਸਾਲ ਦੇ ਰੱਖ ਕੇ ਮੂੰਹ ਤੇ ਇੱਕ
मैं नाना पावे बना पावे ना बना पर तू बहुत छेती मामा बन जाना अपनी भैन नू समझा ला जेड़ी बुढ़े नाल चक्कर चलाई फिरदी है। अच्छा जे मैं हुण थोड़े जवाइयां दी सच्चाई दसती तां उल्टा साडे ते उंगला चकोगे सबूत की है थोड़े कोल तेरी भैन इशारे करके बुढ़े नू उपर सददी इना अखां नाल देखिया इक तां पता नहीं सुजियां जी अखां थोड़ियां की देख लैंदियां ने सुजणियां तां आपे ने तेरी भैन दी राखी करके ओ नींदरियां जो रहंदियां ने सब झूठ चलो मेरे नाल हुण दुध दुध और पानी तां पानी हो जू चलो मेरे नाल हुण सोच की रहे हो हुण मैं अपने कुड़मा नू रंगे हत्थी फड़दा चंगा लगदा चल ठीक है तेरी ती सली लई ए भी सही चल चलो चल तुर तुर चलो हुण इधर किधर चलिया बिजनेस क्लास पौड़ियां नू इधर मारे इकॉनमी क्लास तेरी अखियां सुरमे दानी आजो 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 सुरमे दानी हुण दसो किथे मुंडे दा अंकल एवें चपड़ चपड़ लाई सी की होया डैडी कुछ नहीं ए मेरे जीजा जी ने जीजा जी ए साडे मकान मालिक पैरी पैना अंकल जिंदा रहे डैडी दस तो की लब रहे हो कुछ नहीं तुसी अपनी मेहंदी लाओ किवें साला मुफ्त दियां रोटियां पाड़ के सुत्ता पिया रौड़ी यस सर तू छोटे भरा नु बाहर जांदे नु ता नहीं वेख्या नो सर अंदर ना होन ओए कानू यार अंदर भी नहीं है बाहर भी नहीं है छत ते भी नहीं है गया ते किथे गया Everything okay sir? ओका दा ओके यार। बस आज तो बात तू इस घर दी निगरानी नहीं करनी। सिर्फ तू छोटे ब्राड ते ठीकरी पैरा लाउणा। ए थोड़े बिजनेस क्लाइंट ने? ओका दा क्लाइंट आ यार। ओ मुंडे नहीं आए कुड़ियां दे रिश्ते ले। कुड़ियां दे रिश्ते ले? आहो, ओना दा अंकल है। बस जदों आया मैनू दसी। बेवकूफ! मैनू तां पहले ही थकती। ते जिड्डे जिड्डे ओ न्याणे है, ओना दे तां राले तदे ओना नू बजारो तां तू लैन ना भेजण। तलवार लैन ते मैं भेज देता। सिकंदर मैं तो तेरे भरोसे हाथ ते हाथ करके बैठा रहा हूं तू मैनू दस मैं की करा टिवाणा टिवाणा तू बिल्कुल टेंशन ना ले तलवार हले उत्थे ही है ना मैं अपना दिमाग तलांदा है ते तिवें ते तू ते तरो तलवार चतनी है कल ओदे घर कोई ब्याह है उस तो बाद मैं आप तलवार चोरी करके ले आऊं व्याह मास्टर जी आओ देखो वेटर वेटर तैनू कहा हाँ मैनू इधरा ओ जल्दी कर हाँ अज उठे भांडे चक एक मिनट मैं वेटर नू बुला ला क्यों की गल तू नहीं चक सकदा तू वेटर दा हिस्से चो लगे हाँ चक ते तू तू ता दे ते तू ता दे ताला ताने तो झूठे भांडे ते ता रहा है ਸਾਡੇ ਵਾਂਗੂ ਤੁਸੀਂ ਵੀ ਕੋਈ ਟ੍ਰੇ ਚੱਕ ਲਓ ਤੇ ਤੁਹਾਡੇ ਤੇ ਕੋਈ ਗੰਦ ਨਹੀਂ ਚਕਾਊਗਾ ਤੁੱਤਾ ਤਮੀਨਾ ਵਿਕਰਮ ਰੌਕੀ ਓਏ ਇੱਕ ਮਿੰਟ ਥੱਲੇ ਆਓ ਇਹ ਅੱਜ ਕਿਨਾਂ ਤਾਂ ਕੱਲ ਤੁਹਾਡੇ ਵਿਆਹ ਚ ਪਾਉਣ ਨੂੰ ਮੰਗਵਾਈਆਂ ਸੀ ਤੇ ਤੁਸੀਂ ਅੱਜ ਹੀ ਚਾੜੀ ਫਿਰਦੇ ਹੋ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਡੇ ਅੰਕਲ ਕਿੱਥੇ ਆ ਹਾਂਜੀ ਮੇਰਾ ਮਤਲਬ ਛੋਟੇ ਬਰਾੜ ਸਾਹਿਬ ਕਿੱਥੇ ਆ ਓ ਅੰਕਲ ਇੱਥੇ ਹੋਣੇ ਕਿਤੇ ਤਿਆਰ ਹੁੰਦੇ ਹੋਣੇ ਨਾ ਤਿਆਰ ਹੋਣ ਨੂੰ ਉਹਨੇ ਨੰਦਾ ਤੇ ਬਹਿਣਾ ਜਾਓ ਬੁਲਾ ਕੇ ਲੈ ਕੇ ਆਓ ਬੁਲਾ ਕੇ ਲੈ ਕੇ ਆ ਉਹਨਾਂ ਨੂੰ ਯਾਰ ਇਹ ਕਿੱਦਾਂ ਦੇ ਬੰਦੇ ਆ ਤੁਹਾਨੂੰ ਬੰਦੇ ਲੱਗਦੇ ਜੀ ਹਾਂ ਆਪਾਂ ਕਹਿ ਦਿੰਦੇ ਹਾਂ ਬਿਜ਼ਨਸ ਮੀਟਿੰਗ ਲਈ ਬੈਂਕ ਗਏ ਚੱਲ ਆਗੇ ਛੋਟੇ ਬਰਾੜ ਸਾਹਿਬ ਉਹ ਨਾ ਬੈਂਕ ਗਿਆ ਕੋਈ ਜ਼ਰੂਰੀ ਬਿਜ਼ਨਸ ਮੀਟਿੰਗ ਸੀ ਕਿਹੜੇ ਤੇਰੇ ਪਾਪਾ ਜੀ ਦਾ ਇਹ ਜਿਹਾ ਬੈਂਕ ਹੈ ਜਿਹੜਾ ਐਤਵਾਰ ਨੂੰ ਵੀ ਖੁੱਲਦਾ ਟਾਈਮ ਟਾਈਮ ਤੇ ਫਿਰ ਲੱਗ ਹੀ ਜਾਂਦਾ ਨਾ ਜੀ ਬੈਂਕਾਂ ਮੁੰਗਾਂ 'ਚ ਲੈਣਾ ਲੂਣਾ ਬਹੁਤ ਲੰਮੀਆਂ ਹੁੰਦੀਆਂ ਮੇਰਾ ਪਾਰਾ ਨਾ ਚੜਾ ਯਾਰ ਇਹਨੇ ਸੁੱਖਿਆ ਹੋਇਆ ਤੇਰੇ ਵੰਡੇ ਦਾ ਇਹ ਨਹੀਂ ਬੋਲਣਾ ਹਰ ਵਾਰੀ ਬੇਟਾ ਉਹ ਤੈਨੂੰ ਸੁਣਿਆ ਨਹੀਂ ਸਾਲਾ ਲੱਗ ਹੀ ਡਾਉਨ ਬਣਿਆ ਫਿਰਦਾ ਓਏ ਮੈਂ ਆਵਾਜ਼ ਮਾਰੀ ਸੀ ਕੰਨਾਂ 'ਚ ਤੇਲ ਪਾਇਆ ਸਾਲਾ ਬੁੱਝ ਜਿਹਾ ਇਹ ਪੱਤਾ ਮਾਰੂ ਮੇਰੇ ਹੱਥੋਂ
ਦਾ ਦੁੱਧ ਪੀ ਪੀ ਤੇ ਮੈਨੂੰ ਤੈਨੂੰ ਤੋਲਦ ਰਿਤ ਬੁਲਾਰੇ ਤੈਨੂੰ ਨੂੰ ਨਹੀਂ ਛੱਡਣਾ ਮੈਂ ਤਲ ਥੁਲੋ ਤਾਰੇ ਤੇਰਾ ਪਾਤੇ ਮੈਨੂੰ ਦਰਵਾਜ਼ੇ ਤੱਕ ਛੱਡ ਤੇ ਆਓ ਛੇਤੀ ਤੂੰ ਚਲੋ ਅੱਧੇ ਚਲੋ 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 ਛੇਤੀ ਚਲੋ ਜੀ ਖਾ ਪੀ ਲਿਆ ਸਭ ਕੁਛ ਛੇਤੀ ਉਹ ਵੇਟਰੋ ਤੁਸੀਂ ਇਕੱਠੇ ਕਿਵੇਂ ਘੁੰਮਦੇ ਹੋ ਉੱਥੇ ਭੂਆ ਦੀ ਕੁੜੀ ਦੇ ਵਿਆਹ ਚ ਆਇਓ ਜਾਓ ਅੱਡ ਅੱਡ ਫੈਲ ਜਾਓ ਓਏ ਤੂੰ ਕਿਵੇਂ ਮੂਲ ਕੋਈ ਜਾਣਾ ਹੈ ਓ ਮੈਂ ਤੇਰਾ ਜੇਠ ਲੱਗਦਾ ਇੱਧਰ ਗੱਲ ਸੁਣ ਹਾਤੀ ਹੈ ਇੱਧਰ ਦੱਸਦਾ 30 ਕਿ 40 ਹੈ ਆ ਜਾ ਲੈ ਤੂੰ ਐ ਕਰੀ ਇੱਥੇ ਖੜਾ ਰਹੀ ਟਿੰਕੂ ਭਾਜੀ ਜੋ ਕੁਝ ਵੀ ਚਾਹੀਦਾ ਹੋਇਆ ਇਹ ਤੋਂ ਮੰਗ ਲਿਓ ਠੀਕ ਹੈ ਓਕੇ पौड़ियां ਮੈਨੂੰ ਦੱਸੋ ਅੰਕਲ ਕੀ ਚਾਹੀਦਾ ਮੈਂ ਲੈ ਕੇ ਆਉਣਾ ਜੀ ਬੇਟੇ ਸਾਰੇ ਬਰਾਤੀਆਂ ਨੂੰ ਖਾਣ ਪੀਣ ਦਾ ਸਮਾਨ ਪਹੁੰਚਾਓ ਓਕੇ ਜੀ ਆ ਬੰਟੀ ਬੇਟੇ ਤੂੰ ਕੱਲਾ ਕਿਹਨੂੰ ਕਿਹਨੂੰ ਪੁੱਛੇਗਾ ਵਿਕਰਮ ਤੇ ਰੌਕੀ ਨੂੰ ਨਾਲ ਲੈ ਲੈ ਠੀਕ ਹੈ ਜੀ ਨਾਰ ਸਾਹਿਬ ਕੀ ਗੱਲਾਂ ਕਰੀ ਜਾ ਰਹੇ ਹੋ ਵਿਕਰਮ ਤੇ ਰੌਕੀ ਇਸ ਘਰ ਦੇ ਜਵਾਈ ਨੇ ਉਹ ਲੋਕਾਂ ਨੂੰ ਚਾਹ ਪਾਣੀ ਵਰਤਾਉਂਦੇ ਚੰਗੇ ਲੱਗਣਗੇ ਓਹ ਸ਼ਿੰਦੂ ਸਾਹਿਬ ਜਵਾਈ ਉਹਨਾਂ ਨੇ ਹਲੇ ਕੱਲ ਮੰਨਣਾ ਅੱਜ ਤਾਂ ਆਪਾਂ ਸਾਰੇ ਕੁੜੀ ਵਾਲੇ ਆ ਜਾ ਲੈ ਲੈ ਨਾਲ ਉਹਨਾਂ ਨੂੰ ਠੀਕ ਹੈ ਜੀ ਓ ਤੂੰ ਵੀ ਚੱਲ ਇੱਥੇ ਤਾਈ ਠੀਕ ਕਰੀ ਜਾਣਾ ਚੱਲ ਨਾਲ ਕੋਲ ਡਰਿੰਕ ਆਹੋ ਆਹੋ ਛੇਤੀ ਆ ਚਿਕਨ ਹੈ ਜਿੱਧਰ ਵਿਕਰਮ ਜਾ ਰਿਹਾ ਉਹਦੇ ਪਿੱਛੇ ਜਾ ਉਹਨਾਂ ਨੂੰ ਦੇ ਰਾਜ ਸਾਹਿਬ ਤੁਸੀਂ ਬੜੇ ਹੀ ਵਧੀਆ ਸੰਸਕਾਰ ਦਿੱਤੇ ਆ ਬੱਚਿਆਂ ਨੂੰ ਪਾਣੀ ਆ ਗਿਆ ਆਪਣੇ ਲਈ
पुत्र कोल्ड ड्रिंक का ना कोल्ड ड्रिंक आ जी हैं देखो ये दोवें बच्चे भावें इस घर दे होण वाले जवाई ने पर इंज लगदा जिवें ये घर दे मुंडे होण ओ आई नहीं मैं ते बुलाया भी सी नहीं सिद्धू साहब ये मेरे दोनों बच्चे जिंदा दिल दी मिसाल ने भावें रब ने इन्हां नाल दो दो वारी बेइंसाफी कीती है पर इन्हां दे मत्थे ते शिकन तक नहीं आई दो दो बेइंसाफियां मैं समझा नहीं एक अनाथ ते दूजा फिजिकली हैंडीकैप्ड विक्रम सुन नहीं सकता फिर रॉकी बोल नहीं सकता सोनिया जेसिका ए दोवें मुंडे हैंडीकैप ने मैं कुछ पूछ रहा ए दोवें मुंडे फिजिकली डिसेबल्ड ने हां जी डैडी शट अप डैडी तुसी साडी गल तां सुन लो की गल सुना मैं तुहाडी मेरे नाल एडा वड्डा धोखा पता नहीं सारे जने अंदर नूं भज्जी जांदे आ अच्छा किते यारो फासी ना गए हुण दोने जने मैनूं जाना पैणा काजल तुसी किते जाओगे मैं भी तां नाल चला जा ब्राड साहब मुंडिया दे दूजे अंकल बुलाओ किथे ने दूजे अंकल किहड़े दूजे अंकल छोटे ब्राड साहब ओ तां कुड़ियां दे अंकल ने कुड़ियां दे नहीं ओ मुंडिया दे अंकल ने ਉਹ ਸਾਡੇ ਨਕਲੀ ਅੰਕਲ ਆ ਜੀ ਬਰਾੜ ਅੰਕਲ ਤੁਸੀਂ ਤੇ ਉਹਨੂੰ ਮਨਾ ਕਰ ਦਿੱਤਾ ਸੀ ਫਿਰ ਮਜਬੂਰੀ 'ਚ ਅਸੀਂ ਆਪਣੇ ਦੋਸਤ ਟਿੰਕੂ ਨੂੰ ਨਕਲੀ ਅੰਕਲ ਬਣਾ ਕੇ ਇੱਥੇ ਲੈ ਆਏ ਕਿਉਂਕਿ ਸੋਨੀਆ ਜੈਸਿਕਾ ਅਤੇ ਸਿੱਧੂ ਸਾਹਿਬ ਦੀ ਪਹਿਲੀ ਸ਼ਰਤ ਇਹੀ ਸੀ ਕਿ ਸਾਡੇ ਅੰਕਲ ਨਾਲ ਆਉਣੇ ਚਾਹੀਦੇ ਆ ਸਿੱਧੂ ਸਾਹਿਬ ਦੇਖੋ ਕੀ ਬਕਵਾਸ ਕਰਦਾ ਹੋ ਆਂਟੀ ਤੁਸੀਂ ਸੋਰੀ ਸੋਰੀ ਆਂਟੀ ਸੋਰੀ ਜੀ ਤੇਰੀ ਆਂਟੀ ਟਿੰਕੂ ਦੀ ਕੋਈ ਗਲਤੀ ਨਹੀਂ ਉਹਨੇ ਭੁਲੇਖੇ ਨਾਲ ਮੇਰੇ ਹੱਥ ਦੀ ਜਗ੍ਹਾ ਤੁਹਾਡਾ ਹੱਥ ਫੜ ਲਿਆ ਨਾ ਭੁਲੇਖੇ ਨਾਲ ਹੱਥ ਫੜਨੂ ਹੈ ਅੰਨਾ ਭੁਲੇਖੇ ਨਾਲ ਇਹਨੇ ਮੇਰਾ ਹੱਥ ਨਹੀਂ ਫੜ ਲਿਆ ਵੇਖ ਲਾ ਬੰਟੀ ਮੇਰੀਆਂ ਕੁੜੀਆਂ ਨੇ ਤਾਂ ਫਰੌਡ ਜਵਾਈ ਲੱਭੇ ਸੀ ਪਰ ਤੇਰੀ ਭੈਣ ਦੇ ਕਰੈਕਟਰ ਲੈਸ ਲੱਭਿਆ ਨਹੀਂ ਨਹੀਂ ਅੰਕਲ ਟਿੰਕੂ ਕਰੈਕਟਰ ਲੈਸ ਨਹੀਂ ਆ ਇਹ ਤੋਂ ਗਲਤੀ ਨਾਲ ਆਂਟੀ ਦਾ ਹੱਥ ਫੜਿਆ ਗਿਆ ਕਿਉਂਕਿ ਇਹਨੂੰ ਦਿਸਦਾ ਨਹੀਂ ਆ ਹੈ ਇਹਨੂੰ ਦਿਸਦਾ ਨਹੀਂ ਵੀਰੇ ਕਾਜਲ ਤੂੰ ਵੀ ਮੇਰੇ ਨਾਲ ਧੋਖਾ ਕੀਤਾ ਸਾਰੇ ਹੀ ਧੋਖੇਬਾਜ਼ ਨੇ ਡੈਡੀ ਪਲੀਜ਼ ਮੇਰੀ ਗੱਲ ਤਾਂ ਸੁਣੋ ਅਸਲ ਤੁਹਾਨੂੰ ਅੱਜ ਆਪ ਸਾਰੀ ਸੱਚਾਈ ਦੱਸ ਦੇਣੀ ਸੀਗੀ ਕੀ ਸੱਚਾਈ ਦੱਸਣੀ ਸੀ ਤੂੰ ਮੈਨੂੰ ਓਏ ਮੈਨੂੰ ਇਹਨਾਂ ਦੇ ਹੈਂਡੀਕੈਪਡ ਹੋਣ ਤਾਂ ਕੋਈ ਪ੍ਰੋਬਲਮ ਨਹੀਂ ਪਰ ਮੈਨੂੰ ਦੁੱਖ ਇਸ ਗੱਲ ਦਾ ਕਿ ਸਿੱਧੂ ਨੂੰ ਬੁੱਧੂ ਕਿਸੇ ਬਗਾਨੇ ਨੇ ਨਹੀਂ ਉਹਨੂੰ ਆਪਣੇ ਖੂਨ ਨੇ ਬਣਾਇਆ ਆਪਣੇ ਬਾਪ ਨਾਲ ਹੀ ਝੂਠ ਬੋਲਿਆ ਤੇ ਤੁਸੀਂ ਤੁਸੀਂ ਕੀ ਸਮਝੋਗੇ ਜਦੋਂ ਕੋਈ ਜਵਾਨ ਧੀਆਂ ਦਾ ਬਾਪ ਕਿਸੇ ਓਪਰੇ ਮੁੰਡਿਆਂ ਨੂੰ ਆਪਣੇ ਘਰ ਦੇ ਵਿੱਚ ਰਹਿਣ ਦੀ ਆਗਿਆ ਦਿੰਦਾ ਨਾ ਤਾਂ ਇਸ ਵਿਸ਼ਵਾਸ ਨਾਲ ਦਿੰਦਾ ਕਿ ਮੁੰਡੇ ਇਸ ਘਰ ਦੀ ਇੱਜ਼ਤ ਦੀ ਰਾਖੀ ਕਰਨਗੇ ਪਰ ਤੁਸੀਂ ਤੁਸੀਂ ਤਾਂ ਵਿਸ਼ਵਾਸ ਦੇ ਵੀ ਲਾਇਕ ਨਹੀਂ I am sorry to say, Brad saab. Hai te gustakhi, par ahe je jua kise de juai ta ki, kise di aulaad ban de bhi kaabil ni. Je rab ne tuhanu anath rakhya na, ta eh saja vi ohne tuhanu kuch na kuch soch ke ditti honi hai. Brad saab, le jao inhan nu itthon. Chalo andar. ਅੰਕਲ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਨੂੰ ਝੂਠ ਤੋਂ ਸਖਤ ਨਫ਼ਰਤ ਹੈ ਜੁਰਮ ਦਿਲ ਨੂੰ ਤੂੰ ਬੇਜੁਰਮ ਦਿਲ ਨੂੰ ਤੂੰ ਦੇ ਦਿੱਤੀ ਕੀ ਸਜ਼ਾ ਬੇਜੁਰਮ ਦਿਲ ਨੂੰ ਤੂੰ ਦੇ ਦਿੱਤੀ ਕੀ ਸਜ਼ਾ ਹੁਣ ਤਾਂ ਤੂੰ ਦੱਸ ਦੇ ਮੈਨੂੰ ਹੈ ਦੱਸ ਦੇ ਤੂੰ ਦੱਸ ਦੇ ਮੈਨੂੰ ਕੀ ਹੈ ਤੇਰੀ ਰਜ਼ਾ ਕੀ ਹੈ ਤੇਰੀ ਰਜ਼ਾ ਬੇਜੁਰਮ ਦਿਲ ਨੂੰ ਤੂੰ ਦੇ ਦਿੱਤੀ
सजा कसूर दिल दा मैं नहीं जानिया हथां दियां लीकां विच की कौन पहचानिया की है कसूर दिल दा मैं नहीं जानिया हथां दियां लीकां विच की कौन पहचानिया दुनिया दी उलझियां रस्मां मैनू ए सिखाउंदियां खुशियां दी रुत विच हुंदी गम दी फजा बेजुर्म दिल नू तू दे दित्ती की सजा दे दित्ती की सजा दर्दे जुदाई वाला तेनू है की पता हो गया जे प्यार सानू साड़ी है की खता दर्दे जुदाई वाला तेनू है की पता हो गया जे प्यार सानू साड़ी है की खता कादी है जिंदगानी टुकड़े आज जीरिया ए जिंदगी तो चंगी लगती कजा बेजुर्म दिल नू तू दे दित्ती की सजा दे दित्ती की सजा। हेलो मुकट बतांग 59 ला रहा वो मैं ब्याह वास्ते किराए ते तलवार ली सी वो मोड़नी उथे ओ टिंकू दुकान ते बंद आ बंद पई है हां फिर अपन नु इथे वेट करनी पैनी है ओए आई ई आया फ्लाइट दा टाइम हो गया फ्लाइट लंग जानी है फिर ऐ करो तलवार इथे रख दो आप ही चक लेंगे हो गिल नो 11 लाख रिंगड़ ने पूरे 20 करोड़ रुपए तुसी भी जरा तलवार चेक कर लो हां जी हां जी ए बैद्यों बंतर देता मेरे हित तो दे दे करे जाके दे दूं मैं भज्जे जाना तेरा 6 करोड़ रुपए बनता है
पर इन्ने पैसे तो करेगा की अपनी जुबान ठीक तरह मंदा जुबान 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 बाद ठीक करायो पहले अपना दिमाग ठीक करा लो की होया सूद साहब यह जी तलवारा पटियाला बाजार च 500 रुपए च मिलदी है ओहो मिलदिया होंदिया पर एथे महंगाई बहुत है ए तरते भी तरोड़ दी है दवाना साहब ए ओ तलवार ही नहीं जिदी फोटो अखबार च छपी है लियाओ फड़ाओ साडा बैग तलवार किथे दस आ खूंडा वा हाथ च तलवार ही आ ओए 20 करोड़ रुपए वाली तलवार पूछ रहा ओ छेती दस दे 20 करोड़ वाली तिथे तलवार बोल तिथे तलवार टॉयलेट च पई आ चेत लो मैं जी कस्टमर इत समान लैन आया तेन समान मैं दवाऊंगा चल उसे सिर लगी पुरानी तलवार का मसला वा एक्चुअली अंकल ने अपनी 20 करोड़ की तलवार टॉयलेट च रखती सी पता नहीं कोई चक के नकली किधर रख गया एदा मतलब अजकल टॉयलेट च भी चीजा सेफ नहीं है गया। तलवार Where's that sword? In that garbage truck. Hala, nikal bahar. Bahar tu. Oh, tu bahar. Bahar. Hala. Oh. ਥੱਲਿਆ ਥੱਲਿਆ ਤੂੰ ਉਹ ਜਾਣਾ ਕਿੱਥੇ ਆ ਹੈ ਕਹਿੰਦਾ ਇੱਧਰ ਜਾਣਾ ਹੈ ਇਹ ਆ ਤਿੱਦੂ ਤੂੰ ਤੜਤਰ ਤੈਨੂੰ ਉੱਪਰ ਟੌਪ ਫਲੋਰ ਤੇ ਨਹੀਂ ਬੰਨਿਆ ਬੌਸ ਮੁੰਡੇ ਆ ਗਏ ਇਹ ਦੰਦੀ ਤਮਿਲ ਤੇ ਤੂੰ ਆ ਰਹੀ ਹੈ ਟਰੱਕ ਚੋ ਹਾਂ ਬਈ ਤੜ ਚੋ ਟਿਵਾਣਾ ਕੌਣ ਆ ਮੈਂ ਟਿਵਾਣਾ ਦੱਸ ਉਹ ਬਕਵਾਸ ਬੰਦ ਕਰ ਟਿਵਾਣੇ ਨੂੰ ਭੇਜ ਓਏ ਆਈ ਆ ਇਹੀ ਆ ਉਹ ਟਵਾਣਾ ਤੇਰੀ ਤਲਵਾਰ ਲੈ ਆਇਆ ਅੰਕਲ ਨੂੰ ਛੱਡ ਦੇ ਠੀਕ ਹੈ ਤਲਵਾਰ ਦੇ ਜਾ ਤੇ ਅੰਕਲ ਨੂੰ ਲੈ ਜਾ ਤਲਵਾਰ ਪਿੱਛੇ ਕੂੜੇ 'ਚ ਪਈ ਹੈ ਆਗੇ ਚੱਕ ਲੈ ਠੀਕ ਹੈ ਫਿਰ ਤੇਰੇ ਅੰਕਲ ਨੂੰ ਵੀ ਤੂੜੇ 'ਚ ਪਾ ਦਿੰਦੇ ਆ ਲੱਭ ਲਿਓ ਡਨ ਚੁੱਪ ਕਰ ਉਹ ਬੰਟੀ ਵੇਖ ਲਿਆ ਇਹ ਸਾਲੇ ਮੁੰਡੇ ਮੈਨੂੰ ਕੂੜੇ 'ਚ ਪਾਉਣ ਨੂੰ ਫਿਰਦੇ ਆ ਇਹਨਾਂ ਨਾਲ ਤਾਂ ਤੂੰ ਹੀ ਚੰਗਾ ਸੀ ਮੇਰੀ ਕੁੜੀਆਂ ਲਈ ਫਿਰ ਸੋਚਦੇ ਕਿਉਂ ਇੱਥੋਂ ਛੁੱਟਦੇ ਹੀ ਵਿਆਹ ਕਰ ਦੋ ਸਾਡਾ ਕਰਤਾ ਦਿਆਂ ਲੋਕਾਂ ਨੂੰ ਕੀ ਜਵਾਬ ਦਊਂਗਾ ਜਦੋਂ ਪੁੱਛਣਗੇ ਕਿ ਬਰਾਤ ਕਿੱਥੋਂ ਆਈ ਆ ਕੀ ਕਹੂੰਗਾ ਉਤੋਂ ਥੱਲੇ ਆਈ ਆ ਉਹ ਵੀ ਇਕਨੋਮੀ ਕਲਾਸ ਪੌੜੀਆਂ ਰਹੀ ਟਵਾਣਾ ਸਾਹਿਬ ਮੇਰਾ ਵਿਸ਼ਵਾਸ ਕਰੋ ਤਲਵਾਰ ਪਿੱਛੇ ਕੂੜੇ 'ਚ ਹੀ ਹੈ ਠੀਕ ਹੈ ਤੂੰ ਵਿਸ਼ਵਾਸ ਪਾਤਰ ਲੱਗਦਾ ਹੈ ਇਹ ਦੋਨੋਂ ਤੇ ਬੇਈਮਾਨ ਨਿਕਲੇ ਕਹਿ ਕੇ ਕੁਝ ਗਏ ਸੀ ਤੇ ਨਿਕਲੇ ਕੁਛ ਕੀ ਫਿਰ ਇਤ ਤਮ ਤਰ ਇਹਨਾਂ ਨੂੰ ਥੱਲੇ ਲਾ ਤੇ ਤਰਤ ਲੈ ਤੇ ਇੱਧਰ ਆ ਜਾ ਤੇ ਆਪਣੇ ਅੰਤਰ ਨੂੰ ਲੈ ਜਾ ਓਏ ਕੀ ਨੂੰ ਟਰੱਕ ਚਲਾਉਣ ਨੂੰ ਕਹਤਾ ਇਹ ਤਾਂ ਚੁੱਪ ਨਹੀਂ ਤਾਂ ਢੋਲੀ ਮਾਰ ਦਾਂਦਾ ਤੇਰੇ ਤਰਤ ਲੈ ਤੇ ਇੱਧਰ ਆ ਹੁਣ ਤਾਂ ਮੈਨੂੰ ਹੀ ਜਾਣਾ ਪੈਣਾ ਨਹੀਂ ਤਾਂ ਇਹਨਾਂ ਨੇ ਅੰਕਲ ਮਾਰ ਦੇਣਾ ਓਏ ਆਏ ਆ ਇਹ ਸਾਰੇ ਮਾਰ ਦੇਣੇ ਓ ਕੀ ਹੋਇਆ ਕੀ ਆ ਏ ਆ ਆ ਓਏ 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 ਸਾਰਾ ਮੈਂ ਕੁੱਟੂਗਾ।
तू मैंने सुनते जा तू है तेरी हम तो की हो गया तुम्हारे हूं मैं तेन चेता दे तलवार चेता इधर आ तलवार पूछ तलवार दीते इधर तो मैनू की पता है बोल कि मोबाइल कितना है? मेरा मोबाइल तो तुसी आउंदे ने कढ लिया सी। हुण मोबाइल नहीं रह गया है। ओए आदित आदित ये टी बन गया है। मोबाइल बम जिने किसी दा फोन आ इने फट जाना जे किसी दा मैसेज आया ता भी फटूंगा हां मेनू तो ओदे भी 2-2 मिनट बाद ने की गल तुसी कोई गंदा ग्रुप ज्वाइन कीता ओ तू बकवास बंद कर चुप कर असि तलवार लभण चले आ जे तलवार ना मिली ते थल्ले जाके असि तुहानू फोन करना उंज भावे सारी उम्र साले ने मिस करला मारियां हुण हुण जांदा ही फोन करू ए मित ताल दे भी फट जाए दा मार के देख इतनी होनी ओए ओ मिलदी मिलदी तलवार और चलो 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 ओ टिंकू ओ तू रॉकी दिया खे तेल पाता हो जब पानी लेके आ दिया खंज पाइए ओ मेनू देखदा नहीं जा जाके तू लेके आ जा हाय रे बाकी हेदा यार तेरे वरगा ना होवे ओए हां कूगा होवे ओ साले ओ थोड़े पियो मेरे बम ला गए इन्ना ने कम्मे ने की करना तू मेनू खोलो मैं ही करदा कुछ ओ साले तैनू किथों खोल तू पीता ता जे सारा आया ओए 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 अंदर केड़ा तेरा नवा पियो आ साले बम ता इधर लगे हाय दंगल जे की करी जंदा अंकल जी इतने ठंडा पानी कितने मिलूगा मैं इतने छबील लाई है वो थोड़े प्यो ते गरम गरम बम फिट करके सारा कहना ठंडा पानी कितने है थोड़ा उच्ची बोलो दूरों सुन नहीं रहा कुछ हाय रब्बा एक मिनट लिए दे कान ठीक कर दे ओए बम्ब अंब ओए ते तक कान ठीक नहीं किते तू मनु ए बोला कर दे ओ असि इथे मुश्किल च पए आ तानू अंबां दी पई आ ओ असि अंब लेने हो जे अंकल तो साले आओ थोड़े प्यो ते बम फिट कर गए अच्छा झंब हुणे झंब दे उहनां नूं जाके उड़े किधर नूं चलिया मैनूं दस के चलिया बस ओ टिंकू ओ अंकल कहिंदे दोहां बदमाशां नूं झंबणा इहो मौका अपनी इमेज ठीक करन दा बिल्कुल ठीक है इहदियां अक्खां बाद च ठीक कर लांगे पहलां आपां दी इमेज ठीक करिए ओ किसे गल ते हां वी कह दिया कर मैनूं चल पा नाल ओए चलो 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 इधर किधर चलिया किधर डिगी फिरदा जल्दी चल पछला पछला ओए आ जा मगर ही आंदे होने आवाज आउंदी है पैरों दी मैनूं तां मगर ही ने आ जा आ जा अच्छा छिटी आ जा ओए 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 ओ दो तो ओए ओए ओए
आपस से जफियां पाई फिर दे जो उन्होंने फड़ लो। यार सिकंदर एक गल दस यार, असि भज क्यों रहे हैं? साडे कोल ते तलवार है। हाँ कढ़ तलवार तो दिखा इन्हां नूं दो दो हाथ। यार तू मैनूं तू तो दादा ही तब्द रहा है, मैं तेरा दत्ता ठेड़दा रहा है जेड़ा तलवार तलावा। तू बत पद चल। ठहर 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 ठहर, मैं कर दा, मैं तेनू कर दा, मैं तेनू कर। ओ दित्ते पतवा दित्ता मैनू अज। ओ चुप कर, मैं कर दा तेनू। तड फिर छेती तड, छेती तड। मैनू लगदा मैं अंदर ते रामलीला वाला। तोरी तोरी मैं तददा, मैं तददा। चल ना गल सुनो, ये तलवार उदों तक सिद्धू साहब नूं नहीं देनी जदों तक रिश्ते लई मन नहीं जांदे, ठीक है? मन गए तां ठीक है, नहीं तां उहनां नूं पता ही है फिर आपां वड्डी देणी। पर इहदे विच किहड़ा चक्कर आ, आपां इहनूं ऑफलाइन मोड ते कर देना, कॉल आउणी नहीं। ध्यान नाल पासवर्ड की आ? छणकाटा बाई। अंकल झिड़का बाद च मार लियो, पहला पासवर्ड दस दो। छणकाटा बाई। हाँ दसता की? हाँ पायल खान खान, शाहरुख खान, यस बॉस, चूड़ी बजी रे कहीं दूर चन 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 चूड़ी बजी रे। नाच करना इतने मुट्ठा जमे चन, जब मैं किस टैप ले लेना इतने किस तक का खड़ी रहना। चन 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 कर ले चाकू वड्या हिंदी काटा चन काटा चन काटा पासवर्ड है पुतो के वॉल्यूम चार। ओ शर्म करो साले, ओ सारा थोड़ा बंप दी एडवांस स्टेज ते आ थोनू झूमर सोचदे आ। मेरा टोन पम्मी भाई मेरे फेवरेट सिंगर। अच्छा पम्मी अड भाई अड पम्मी भाई भाई छणकाटा भाई छणकाटा भाई पास ले देख ले बजले में देख ले बजले में पर सी एच एच ए छणकाटा भाई ते आ हो गया ऑफलाइन मोड। ऑफलाइन मोड कॉल आनी नहीं ते बम फटना नहीं, डरना नहीं। आया आया बच गए तेने बुलाया। डैडी वीरे डैडी वीरे तुसी ठीक हो? तुसी ਤੁਸੀਂ ਸੋਚਦੇ ਤਾਂ ਹੋਵੋਗੇ ਕਿ ਸਟੋਰੀ ਦੀ ਪ੍ਰੋਪਰ ਹੈਪੀ ਐਂਡਿੰਗ ਨਹੀਂ ਹੋਈ। ਸਿੱਧੂ ਸਾਹਿਬ ਵਿਆਹ ਲਈ ਮੰਨ ਗਏ ਹੋਣੇ ਕਿ ਨਹੀਂ? ਓਏ ਸਿੱਧੂ ਸਾਹਿਬ ਨੇ ਇਹਨਾਂ ਅਨਾਥ ਬੱਚਿਆਂ ਨੂੰ ਇਹ ਕਹਿ ਕੇ ਆਪਣੇ ਬੱਚੇ ਬਣਾ ਲਿਆ ਕਿ ਇਨਸਾਨ ਸਿਰਫ ਸੋਚ ਤੋਂ ਹੈਂਡੀਕੈਪਡ ਹੁੰਦਾ, ਸਰੀਰ ਤੋਂ ਨਹੀਂ। ਲਓ ਜੀ ਅਖੀਰ 'ਚ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਸੋਨੀਆ ਦਾ ਵਿਕਰਮ ਨਾਲ, ਜੈਸੀਕਾ ਦਾ ਰੌਕੀ ਨਾਲ ਅਤੇ ਕਾਜਲ ਦਾ ਟਿੰਕੂ ਨਾਲ ਉਹੀ ਸਿਆਪਾ ਖੜਾ ਹੋ ਗਿਆ ਜਿਹੜਾ ਅੱਜ ਤੋਂ 25 ਵਰ੍ਹੇ ਪਹਿਲਾਂ ਮੇਰਾ ਮੇਰੀ ਘਰਵਾਲੀ ਨਾਲ ਹੋਇਆ ਸੀ।
ਜਾਣੀ ਕਿ ਸਾਰਿਆਂ ਦਾ ਵਿਆਹ ਹੋ ਗਿਆ। ਹਾਂ ਸੱਚ ਇੱਕ ਗੱਲ ਹੋਰ, ਉਸ ਐਂਟੀਕ ਤਲਵਾਰ ਤੋਂ ਸਿੱਧੂ ਪਰਿਵਾਰ ਨੇ ਜੋ ਪੈਸਾ ਕਮਾਇਆ ਉਹ ਇਹਨਾਂ ਮੁੰਡਿਆਂ ਹੱਥ ਫੜਾਇਆ, ਪਰ ਮੁੰਡਿਆਂ ਨੇ ਉਹ ਪੈਸਾ ਆਪਣੇ 'ਤੇ ਨਹੀਂ ਹੰਢਾਇਆ ਬਲਕਿ ਅਨਾਥ ਅਤੇ ਹੈਂਡੀਕੈਪਡ ਬੱਚਿਆਂ ਦੀ ਭਲਾਈ 'ਤੇ ਲਗਾਇਆ। ਬਸ ਮੁੰਡਿਆਂ ਨੇ ਇਹੀ ਕਮਾਲ ਕਰ ਦਿਖਾਇਆ, ਇਹੀ ਕਮਾਲ ਕਰ ਦਿਖਾਇਆ। आप सुने हाला जांदे बिन बोले हरफ इश्क दे सब समझा जांदे पर दे मिलते मन दे फेरे कहना कहना नैना नैना बावरे नैना बावरे